जस टीवी देख रहे हो तुसी, मैं केपी सिंह तुहाडा स्वागत करता। अज तो 22 साल पहला कैप्टन वाला एक विवाद शुरू होया सीगा, इंग्लैंड की धरती तो शुरू होया सीगा। हुण नवजोत सिंह सिद्धू पाकिस्तान जा के आए हैं, कैप्टन वाला विवाद फिर शुरू होया ते कनैक्शन सारा हैदराबाद ही है इस दे विचाले, क्योंकि उदो अजहरुद्दीन का मामला सीगा, अजहरुद्दीन हैदराबाद ही है। तो हुण भी हैदराबाद तो बयान आया, राजस्थान के आके बयान ठंडा पै गया। तो कैबिनेट मीटिंग हुई, उस तो पहला थोड़ी नरमी भी दिखाई गई, पर असं एक सवाल पूछांगे कि कैप्टन वाला कलेश मुक्या। कौन सी कैप्टन की बात कर रहे हो? ओ कैप्टन मेरा कैप्टन राहुल गांधी साहब। बोलिए कम काम ज्यादा कीजिए, हमें काम करने दो। आई बहस क्यों कर रहे हैं? तुम दस दिए बिंदु जिन्हों से बहस करनी है की है। पंजाब के कैबिनेट मंत्री नवजोत सिंह सिद्धू का कौन कैप्टन वाले बयान से मुड़ प्रतिक्रम आया, कैप्टन मेरे पिता समान, मैं आप सुलझा लवागा विवाद। राजस्थान में चोन प्रचार दौरान नवजोत सिंह सिद्धू ने दिता जवाब। 3 नवंबर को हैदराबाद में कैप्टन अमरिंदर सिंह ने दिता सिद्धू ने बयान, मेरे कैप्टन तो राहुल गांधी, कैप्टन अमरिंदर सिंह तो फौज के कैप्टन, कैप्टन के भी कैप्टन राहुल गांधी, मेरे भी कैप्टन राहुल गांधी। ये सारे बिंदु रहेंगे जिन्हों पर चर्चा होगी जरूर। नाल ही सिद्धू ने जोड़िया, कैप्टन अमरिंदर सिंह मेरे पिता समान। सिद्धू के बयान तो बाद पक्की पंजाब की सियासत, सिद्धू के इस्तीफे की उठी मांग। कैबिनेट मंत्री भाजपा सने कई होर मंत्रियों के तेवर तिखे हुए सन, तो थोड़े नरम भी हो गया। जेकर सिद्धू कैप्टन अपना कप्तान नहीं मानते तो छड़ देन कैबिनेट, यहोजियां तकरीर भी होने लग पी। सड़क तो सोशल मीडिया तक पोस्टर वाज शुरू हो गई, पंजाब का कैप्टन साडा कैप्टन का होया प्रचार, सोशल मीडिया से भी सब कुछ वायरल किया गया, तो सड़कों पर पोस्टर भी लगे। 4 दिन अंदर विवाद निबड़न का दावा होया, कैबिनेट मीटिंग तो पहला नरमी भी दिखाई गई। नवजोत सिद्धू ने 3 की कहा सीगा ते 3 नू की कहा, दोनों पहला सुन लिए। अरे मेरे कैप्टन राहुल गांधी हैं, उन्होंने तो भेजा हर जगह। क्या बात कर रहे हो यार, कौन से कैप्टन की बात कर रहे हो यार? है ओ कैप्टन अमरिंदर सिंह जी की, वो तो आर्मी के कैप्टन है भाई। मेरा कैप्टन राहुल गांधी साहब है, समझे? और उनके भी कैप्टन राहुल गांधी साहब है। हमारे कैप्टन वो है, कैप्टन साहब के कैप्टन राहुल गांधी, मेरे कैप्टन राहुल गांधी। और इस पार्टी में 50-100 सीनियर लीडर हैं, उन्होंने मेरी पीठ थपथपाई। हरीश रावत जी, सुरजेवाला साहब, शशि थरूर साहब, राहुल जी, सब। अब कैप्टन साहब की, वो मेरे पिता समान है, हमारे चीफ मिनिस्टर, हमारे बॉस है भाई। यू डोंट वॉश डर्टी लिनन इन पब्लिक, ही इज अ फादरली फिगर, आई लव हिम, आई रिस्पेक्ट हिम, आई विल सॉर्ट इट आउट मायसेल्फ। आप इस आलम का विवाद नवजोत सिंह सिद्धू ने किया कि तुसी को टेंशन लेने हो। सवाल एक ही पूछांगे, सवाल असं यह पूछांगे कौन कैप्टन वाले सिद्धू के सियासी बाउंसर नाल कांग्रेस कौन कौन बैकफुट थे। ये सवाल बहुत महत्वपूर्ण है, तो इस सवाल पर बहस करांगे। खास पैनल साडा मौजूद हैगा इतने स्टूडियो के, उन्होंने तारुफ करा रहे हैं। मालवीन सिंह माली ये पोलीटिकल कमेंटेटर तौर साडा मौजूद रहेंगे। माली साहब तुहाडा बहुत स्वागत है। सुरजीत सिंह स्वाच कांग्रेस तो है, मालवीन सिंह कंग भारतीय जनता पार्टी तो, गोविंदर मित्तल आम आदमी पार्टी तो, विनर जीत सिंह गोल्डी श्रोमणी अकाली दल, सारे मैंने बहुत स्वागत करते हैं। सब तो पहला सवाल स्वैज साहब तुम्हें बनता है, स्वैज साहब कैप्टन वाला कलेश मुक गया? क्या ही नहीं सी बयान ਕੋਈ ਗੱਲ ਹੋਰ ਹੁੰਦੀ ਆ ਉਹਨੂੰ ਤੋੜ ਗੱਲ ਹੋਰ ਸੀਗੀ ਤੋੜ ਮਰੋੜ ਕੇ ਪੇਸ਼ ਕਰਤਾ ਬਿਲਕੁਲ ਜੀ ਅਸੀਂ ਤਾਂ ਨਾਲ ਇਸੇ ਕਰਕੇ ਦਿਖਾਇਆ ਪਿਤਾ ਵਾਲਾ ਬਿਆਨ ਵੀ ਵੀ ਤੁਸੀਂ ਇਹ ਨਾ ਕਹਿ ਦੋ ਉਸ ਦਿਨ ਪਿਤਾ ਵਾਂਗ ਕਿਹਾ ਸੀ ਅੱਜ ਨਹੀਂ ਤੁਸੀਂ ਚਲਾਇਆ ਕੋਈ ਅੱਜ ਵੀ ਕਿਹਾ ਪਹਿਲਾਂ ਵੀ ਕਿਹਾ ਕੋਈ ਗੱਲ ਕੁਝ ਨਹੀਂ ਹੋਇਆ ਕੁਝ ਨਹੀਂ ਕੋਈ ਮਾਨ ਸਿੰਘ ਮਾਲੀ ਆਪਾਂ ਤਾਂ ਫਿਰ ਐਵੇਂ ਡਿਬੇਟ ਸ਼ੁਰੂ ਕਰਨ ਤੋਂ ਪਹਿਲਾਂ ਖਤਮ ਕਰ ਦਈਏ ਮੈਂ ਤਾਂ ਕਹਿੰਦਾ ਨਹੀਂ ਨਹੀਂ ਬਹੁਤ ਗੰਭੀਰ ਮਸਲਾ ਜੀ ਇਹ ਡਿਬੇਟ ਵਾਲਾ ਇਹਨੂੰ ਇਸ ਤਰ੍ਹਾਂ ਤੁਸੀਂ ਮਤਲਬ ਟਾਲ ਨਹੀਂ ਸਕਦੇ ਜੇ ਧੂੰਆਂ ਨਿਕਲਦਾ ਕਿਤੇ ਨਾ ਕਿਤੇ ਅੱਗ ਹੁੰਦੀ ਆ ਦੇਖੋ ਪੰਜਾਬ ਦੇ ਵਿੱਚ ਦੋ ਗੱਲਾਂ ਬਹੁਤ ਕਲੀਅਰ ਨੇ ਲੋਕਾਂ ਨੇ ਕੈਪਟਨ ਸਾਹਿਬ ਦਾ ਪਹਿਲਾਂ ਵਾਲਾ ਰਾਜ ਵੇਖਿਆ ਹੁਣ ਜਦੋਂ ਉਹਨਾਂ ਨੂੰ ਹੱਕ 'ਚ ਫਤਵਾ ਆਇਆ ਉਹ ਤਵੱਕੋ ਕਰਦੇ ਸੀ ਕਿ ਉਸੇ ਤਰ੍ਹਾਂ ਇਹ ਗਵਰਨੈਂਸ ਦੇਣਗੇ ਉਸੇ ਤਰ੍ਹਾਂ ਕੰਮ ਕਰਨਗੇ ਉਸ ਤਰ੍ਹਾਂ ਗੱਲ ਚੱਲੂਗੀ ਪਰ ਹੋਇਆ ਇਹ ਆ ਪਾਰਟੀ ਇੱਕਾ ਸਿੱਧੂ ਸਾਹਿਬ ਦੀ ਅਤੇ ਉਹਨਾਂ ਦੀ ਮੰਤਰੀ ਮੁੱਖ ਮੰਤਰੀ ਨੇ ਪਰ ਪਰਸੈਪਸ਼ਨਾਂ ਦੋਹਾਂ ਦੀਆਂ ਅੱਡ ਅੱਡ ਨੇ ਗਵਰਨੈਂਸ ਬਾਰੇ ਵੀ ਅੱਡ ਅੱਡ ਨੇ ਕੰਮ ਕਰਨ ਬਾਰੇ ਵੀ ਅੱਡ ਅੱਡ ਨੇ ਵੇ ਆਫ ਵਰਕਿੰਗ ਵੀ ਅੱਡ ਅੱਡ ਆ ਵੇ ਆਫ ਫਾਈਟਿੰਗ ਵੀ ਅੱਡ ਅੱਡ ਆ ਇਹ ਰਿਫਲੈਕਸ਼ਨ ਪਹਿਲੀ ਵਾਰ ਨਹੀਂ ਆਈ ਸ਼ੁਰੂ ਤੋਂ ਤੁਸੀਂ ਲੈ ਲਓ ਚਾਹੇ ਸੈਂਡ ਦੀ ਪਾਲਸੀ ਦੀ ਗੱਲ ਆ ਐਕਸਾਈਜ਼ ਦੀ ਪਾਲਸੀ ਦੀ ਗੱਲ ਆ
ਕੇਵਲ ਮਾਫੀਏ ਨੂੰ ਕਿਵੇਂ ਕੰਟਰੋਲ ਕਰਨਾ ਉਹਦੀ ਗੱਲ ਆ, ਈਵਨ ਬਰਗਾੜੀ ਵਾਲੇ ਮਸਲੇ ਨੂੰ ਕਿਵੇਂ ਹੱਲ ਕਰਨਾ, ਜਦੋਂ ਸਿੱਧੂ ਨੇ ਕਿਹਾ ਸੀ ਜਾਂ ਆਰ ਆ ਜਾਂ ਪਾਰ ਆ, ਜੇ ਅਸੀਂ ਨਾ ਹੱਲ ਕੀਤਾ ਜਿਵੇਂ ਬਾਦਲ ਰੋਲ ਤੇ ਲੋਕਾਂ ਨੇ ਸਾਨੂੰ ਰੋਲ ਦੇਣਗੇ। ਸੋ ਇਹ ਚੱਲ ਰਹੀ ਸੀ ਗੱਲ। ਦੂਜੀ ਗੱਲ ਇਹ ਹੈ ਵੀ ਸਿੱਧੂ ਦਾ ਕਰਤਾਰਪੁਰ ਲਾਂਘੇ ਬਾਰੇ ਜਿਹੜਾ ਰਵੱਈਆ ਸਾਹਮਣੇ ਆਇਆ, ਜੋ ਪੰਜਾਬ ਨੇ ਲੋਕਾਂ ਨੇ ਜਾਂ ਡੈਮੋਕ੍ਰੈਟਿਕ ਲੋਕਾਂ ਨੇ ਪ੍ਰਵਾਨ ਕੀਤਾ, ਹਰ ਮੌਕੇ 'ਤੇ ਕੈਪਟਨ ਨੇ ਉਹਦੇ ਚੁੰਡੀ ਵੱਢੀ ਆ, ਪਹਿਲਾਂ ਜਦੋਂ ਗਿਆ ਉਦੋਂ ਵੀ, ਹੁਣ ਜਦੋਂ ਗਿਆ ਉਦੋਂ ਵੀ। ਇਹ ਚੁੰਡੀ ਦਾ ਜਵਾਬ ਹੈ, ਇਹ ਚੁੰਡੀ ਦਾ ਜਵਾਬ ਚੁੰਡੀ 'ਚ ਆ। ਠੀਕ ਆ, ਤਕਨੀਕੀ ਤੌਰ 'ਤੇ ਤੁਸੀਂ ਸਮੁੱਚੇ ਤੌਰ 'ਤੇ ਬਿਆਨ ਨੂੰ ਦੇਖੋ ਤਾਂ ਉਹ 'ਚ ਇੱਕ ਪਹਿਲਾ ਪੱਖ ਹੈ ਇੱਕ ਦੂਜਾ ਪੱਖ, ਦੋਨੋਂ ਪੱਖ ਹੈਗੇ। ਅਸੀਂ ਇਸ ਕਰਕੇ ਦੂਜਾ ਪੱਖ ਵੀ ਚਲਾਇਆ ਨਾਲ, ਚੰਗੇ ਕੀਤਾ, ਕਿਉਂਕਿ ਜਿਹੜੇ ਸਿਆਸੀ ਲੀਡਰ ਨੇ ਉਹ ਸਿਰਫ ਇੱਕ ਗੱਲ ਕਹਿੰਦੇ ਨੇ, ਉਹ ਮਿਸਲੀਡਿੰਗ ਆ। ਸੋ ਸਿੱਧੂ ਦਾ ਇੱਕ ਹੱਦ ਤੱਕ ਉਹਨੇ ਦਿਖਾਇਆ ਵੀ ਹੱਦ ਹੁੰਦੀ ਆ। ਜੇ ਮੈਂ ਸਵਾਲ ਸੌਖਾ ਕਰ ਦਵਾਂ ਮਾਲੀ ਸਾਹਿਬ, ਨਵਜੋਤ ਸਿੰਘ ਸਿੱਧੂ ਨੇ ਪਰ ਤੋਰ ਲਏ, ਇਹ ਗੱਲ ਕਹਿ ਕੇ ਪਰ ਤੋਰ ਲੈ ਕਹਿ ਲਓ ਜਾਂ ਦੋਹਾਂ ਧਿਰਾਂ, ਦੇਖੋ ਵਾਟਰ ਟੈਸਟਿੰਗ ਹੋ ਰਹੀ ਹੈ ਨਾ ਜੀ, ਵਾਟਰ ਟੈਸਟਿੰਗ। ਹੁਣ ਤੱਕ ਸਿੱਧੂ ਨੇ ਇੱਕ ਆਪਣਾ ਅਕਸ ਬਣਾਇਆ, ਹੁਣ ਤੱਕ ਕੈਪਟਨ ਦਾ ਇੱਕ ਅਕਸ ਬਣਿਆ, ਲੋਕਾਂ ਦੀਆਂ ਨਜ਼ਰਾਂ 'ਚੋਂ ਘਟਿਆ ਪਹਿਲਾਂ ਦੇ ਨਾਲੋਂ, ਇਹਨਾਂ ਨੂੰ ਚਾਹੇ ਬਹੁਤ ਵਧੀਆ ਲੱਗਦਾ ਹੋਵੇ। ਜਦੋਂ ਇੱਕ ਸਟੇਜ 'ਤੇ ਆ ਕੇ ਇਹ ਦੋਹੇ ਕਿਤੇ ਨਾ ਕਿਤੇ ਟਕਰਾਉਂਦੇ ਨੇ, ਫਿਰ ਉਦੋਂ ਥੋੜ੍ਹੀ ਜਿਹੀ ਵਾਟਰ ਟੈਸਟਿੰਗ ਹੁੰਦੀ ਆ, ਇਹ ਵਾਟਰ ਟੈਸਟਿੰਗ ਹੋਈ ਆ। ਠੀਕ ਆ, ਵਾਟਰ ਟੈਸਟਿੰਗ ਹੋ ਰਹੀ ਆ। ਮਾਲਵ ਸਿੰਘ ਕੰਗ, ਤੁਸੀਂ ਕ੍ਰਿਕਟ ਖੇਡਦੇ ਰਹੇ ਹੋ ਹੈ ਨਾ, ਬਾਸਕਟਬਾਲ ਵੀ ਖੇਡਦੇ ਰਹੇ, ਬਾਸਕਟਬਾਲ ਖੇਡਦੇ ਰਹੇ, ਚਲੋ ਗਰਾਊਂਡ 'ਤੇ ਤਾਂ ਉਤਰੇ ਨਾ ਤੁਸੀਂ, ਗਰਾਊਂਡ ਵਿੱਚ ਕੈਪਟਨ ਲੜਾਈ ਹੁੰਦੀ ਆ ਜੋ ਆਪਾਂ ਗਰਾਊਂਡ 'ਤੇ ਖੇਡਦੇ। ਨਵਜੋਤ ਸਿੰਘ ਸਿੱਧੂ ਦੀ ਕੈਪਟਨ ਲੜਾਈ ਹੋਈ ਸੀ 1996 'ਚ, ਉਹ ਇੰਗਲੈਂਡ ਗਏ ਸੀ, ਉਦੋਂ ਅਹਿਰੂਦੀਨ ਦੇ ਨਾਲ ਰੋਲਾ ਪਿਆ ਸੀ ਸਰ। ਬਿਲਕੁਲ, ਹੁਣ ਕੈਪਟਨ ਅਮਰਿੰਦਰ ਸਿੰਘ ਨਾਲ ਰੋਲਾ ਪਿਆ ਹੋਇਆ, ਇਹ ਕਾਂਗਰਸ ਕਹਿੰਦੀ ਹੈ ਵੈਸੇ ਰੋਲਾ ਨਹੀਂ ਹੈਗਾ, ਐਵੇਂ ਮੀਡੀਆ ਨੇ ਬਣਾ ਲਿਆ, ਅਸਲ ਵਿੱਚ ਕੈਪਟਨ ਨਾਲ ਸਿੱਧੂ ਦਾ ਪੰਗਾ ਪੈਂਦਾ ਕਿਉਂ? ਦੇਖੋ, ਪਹਿਲੀ ਗੱਲ ਤਾਂ ਜਿਹੜਾ ਰਵੱਈਆ ਸਵੈਸ਼ ਸਾਹਿਬ ਨੇ ਅਪਣਾਇਆ ਨਾ ਡਿਬੇਟ ਸ਼ੁਰੂ ਹੋਣ 'ਤੇ KP ਜੀ, ਪਹਿਲਾਂ ਤਾਂ ਮੈਂ ਇਹਨਾਂ ਨੂੰ ਦਰੁਸਤ ਕਰਦਾ, ਜਾਂ ਤਾਂ ਸਵੈਸ਼ ਸਾਹਿਬ ਝੂਠ ਬੋਲ ਰਿਹਾ, ਜਾਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਝੂਠ ਬੋਲ ਰਿਹਾ ਔਨ ਰਿਕਾਰਡ, ਜਾਂ ਜਿਹੜਾ ਰਵਨੀਤ ਬਿੱਟੂ ਝੂਠ ਬੋਲ ਰਿਹਾ, ਜਾਂ ਧਰਮਸੋਤ ਝੂਠ ਬੋਲ ਰਿਹਾ, ਜਾਂ ਮੀਡੀਆ ਝੂਠ ਬੋਲ ਰਿਹਾ, ਇਹ ਤਾਂ ਇਹ ਤੈਅ ਕਰ ਦੇਣ ਪਹਿਲਾਂ। ਇਹਨਾਂ ਨੇ ਕਹਿਤਾ ਨਾ, ਇਹ ਬੜਾ ਗੈਰ ਜ਼ਿੰਮੇਵਾਰਾ ਇਹਨਾਂ ਦਾ ਰਵੱਈਆ ਆ, ਔਰ ਮੈਨੂੰ ਲੱਗਦਾ ਵੀ ਇੰਨੀ ਸੰਜੀਦਾ ਗੱਲਬਾਤ 'ਚ ਘੱਟੋ ਘੱਟ ਇਹਨਾਂ ਨੂੰ ਰਿਸਪੋਂਸੀਬਿਲਟੀ ਨੂੰ ਅਡੋਪਟ ਕਰਦੇ ਹੋਏ ਇੱਕ ਗੱਲ ਕਰਨੀ ਚਾਹੀਦੀ। ਦੂਜੀ ਗੱਲ ਜਿਹੜੀ ਸਿੱਧੂ ਸਾਹਿਬ ਦੀ ਗੱਲ ਹੈ, ਇਹ ਕੌਨਫਲਿਕਟ ਆਫ ਇੰਟਰਸਟ ਹੈ। ਪਹਿਲੇ ਦਿਨ ਤੋਂ ਹੀ ਸਿੱਧੂ ਸਾਹਿਬ ਔਰ ਕੈਪਟਨ ਸਾਹਿਬ ਦਾ 36 ਦਾ ਅੰਕੜਾ ਹੈ, ਮਾਲੀ ਸਾਹਿਬ ਨੇ ਜਿਸ ਤਰ੍ਹਾਂ ਕਿਹਾ, ਜਿਸ ਦਿਨ ਕਰਤਾਰਪੁਰ ਸਾਹਿਬ ਦਾ ਲਾਂਘੇ ਦਾ ਉਦਘਾਟਨ 26 ਤਰੀਕ ਨੂੰ ਭਾਰਤ ਵਾਲੇ ਆਪਣਾ ਡੇਰਾ ਬਾਬਾ ਨਾਨਕ ਹੋਇਆ, ਅਤੇ ਕੈਪਟਨ ਸਾਹਿਬ ਜਿਸ ਤਰੀਕੇ ਨਾਲ ਧਮਕਾ ਰਿਹਾ ਸੀ ਸਟੇਜ ਤੋਂ, ਜਿਸ ਤਰੀਕੇ ਦੀ ਸ਼ਬਦਾਵਲੀ ਉਹ ਯੂਜ਼ ਕਰ ਰਹੇ ਸੀ, ਉਹਦਾ ਬਦਲਾ ਕਿਤੇ ਨਾ ਕਿਤੇ ਸਿੱਧੂ ਸਾਹਿਬ। ਮੈਂ ਸਿੱਧਾ ਕਰ ਦਵਾਂ ਥੋੜ੍ਹਾ ਜਿਹਾ ਕੰਮ, ਹਾਂ, ਇਹ ਸਾਰੀ ਸਾਜ਼ਿਸ਼ ਤੁਹਾਡੀ ਰਚੀ ਹੋਈ ਹੈ ਸਾਡੀ। ਤੁਸੀਂ ਜੇ ਸ਼ੁਰੂ 'ਚ ਹੀ ਕਹਿੰਦੇ ਵੀ ਚਲੋ ਕਰਤਾਰਪੁਰ ਲਾਂਘੇ ਲਈ ਨਵਜੋਤ ਸਿੱਧੂ ਨੇ ਕੋਸ਼ਿਸ਼ ਕੀਤੀ, ਅਸੀਂ ਇਹਨੂੰ ਕ੍ਰੈਡਿਟ ਦੇ ਦਿੰਦੇ ਹਾਂ, ਕਿਉਂਕਿ ਹੈ ਤਾਂ ਦੋਨਾਂ ਸਰਕਾਰਾਂ ਦਾ ਮਸਲਾ, ਨਾ ਇਹ ਪੰਗਾ ਪੈਂਦਾ। ਤੁਸੀਂ ਉੱਥੇ ਜਿਹੜਾ ਡੇਰਾ ਬਾਬਾ ਨਾਨਕ ਸਮਾਗਮ ਹੋਇਆ ਉੱਥੇ ਵੀ ਤੁਹਾਡੀ ਸਾਜ਼ਿਸ਼। ਨਹੀਂ, ਕੈਪਟਨ ਸਾਹਿਬ ਦਾ ਭਾਸ਼ਣ ਅਸੀਂ ਲਿਖ ਕੇ ਦਿੰਦੇ ਹਾਂ, ਕੈਪਟਨ ਸਾਹਿਬ ਨੂੰ ਭਾਰਤੀ ਜਨਤਾ ਪਾਰਟੀ ਡਿਕਟੇਟ ਕਰਦੀ ਆ, ਕਿਆ ਪੰਜਾਬ ਦੀ ਕੈਬਨਿਟ ਨੂੰ ਭਾਰਤੀ ਜਨਤਾ ਪਾਰਟੀ ਡਿਕਟੇਟ ਕਰਦੀ ਆ, ਇਹ ਕਿਸ ਪਾਸੇ ਲੈ ਕੇ ਜਾ ਰਹੇ ਹੋ? ਗੱਲ ਇਹ ਨਹੀਂ ਗੀ ਜਿਹੜਾ ਸਿੱਧੂ ਸਾਹਿਬ ਦਾ ਕ੍ਰੈਡਿਟ ਬਣਦਾ ਉਹਨਾਂ ਨੇ ਲੋਕਾਂ ਨੂੰ ਉਹਨਾਂ ਨੂੰ ਦੇਣਾ ਹੈ, ਉਹ ਆਪਾਂ ਉਸ ਮਸਲੇ ਤੇ ਫੇਰ ਨਾ ਜਾਈਏ। ਅੱਜ ਮਸਲਾ ਇਹ ਆ ਵੀ ਮਸਲਾ ਸ਼ੁਰੂ ਹੀ ਉੱਥੇ ਹੋ ਰਿਹਾ, ਨਹੀਂ ਮਸਲਾ ਸ਼ੁਰੂ ਹੀ ਉੱਥੇ ਹੋ ਰਿਹਾ, ਨਾ ਇਹ ਮਸਲਾ ਸ਼ੁਰੂ ਇਸ ਜਿਹੜੀਆਂ ਅਫਵਾਹਾਂ ਉੱਡੀਆਂ ਸੀ ਜਦੋਂ ਪੰਜਾਬ 'ਚ ਸਰਕਾਰ ਬਣੀ ਕਾਂਗਰਸ ਦੀ, ਸਿੱਧੂ ਸਾਹਿਬ ਨੂੰ ਡਿਪਟੀ CM ਦਾ ਜਿਹੜਾ ਕਮਿਟਮੈਂਟ ਜੋ ਸੁਣਨ 'ਚ ਆਇਆ ਮੀਡੀਆ 'ਚੋਂ ਹੋਰ ਇੱਧਰੋਂ ਉੱਧਰੋਂ, ਮੀਡੀਆ ਨੇ ਡਿਪਟੀ CM ਦੀ ਕਮਿਟਮੈਂਟ ਹੋਈ ਸੀ, ਕਿਤੇ ਨਾ ਕਿਤੇ ਕੈਪਟਨ ਸਾਹਿਬ ਨੇ ਸਿੱਧੂ ਸਾਹਿਬ ਨੂੰ ਉਸ ਦਿਨ ਇਗਨੋਰ ਕਰਤਾ। ਉਹ ਜਿਹੜੀ ਲੜਾਈ ਆ, ਉਹ ਜਿਹੜਾ ਕਲੇਸ਼ ਹੈ, ਉਹ ਸਹੀਏ ਜਦੋਂ ਜਦੋਂ ਮੌਕਾ ਮਿਲਦਾ ਜਿਹਨੂੰ ਉਹ ਸਾਹਮਣੇ ਆ ਜਾ। ਚਲੋ ਇੱਕ ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਅਸਲ ਵਿੱਚ ਜਦੋਂ ਪੰਜਾਬ ਫੜਿਆ ਸੀਗਾ ਤੇ ਉਦੋਂ ਹੀ ਕਲੇਸ਼ ਪੈਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਖਵਾਇਸ਼ਾਂ ਬਹੁਤ ਵੱਡੀਆਂ ਸੀ ਤੇ ਖਬਰਾਂ ਇਹ ਵੀ ਚੱਲੀਆਂ ਕਿ ਜਦੋਂ ਉਪ ਮੁੱਖ ਮੰਤਰੀ ਦਾ ਫੈਸਲਾ ਕੀਤਾ ਗਿਆ ਹੋਵੇ ਤੇ ਜਦੋਂ ਉਹਦਾ ਨਾਂ ਦਿੱਤਾ ਜਾਵੇ ਤੇ ਜਦੋਂ ਸਹੁੰ ਚੁੱਕ ਸਮਾਗਮ ਹੋਵੇ, ਨਾਮ ਤੀਜੇ ਨੰਬਰ ਤੇ ਹੋਵੇ, ਫਿਰ ਸਵਾਲ ਤਾਂ ਖੜੇ ਹੋਣੇ ਹੀ ਹੈ। ਇਹ ਮਸਲਾ ਅੱਜ ਦਾ ਨਹੀਂ, ਮਸਲਾ ਪੁਰਾਣਾ ਕਿ ਕੈਪਟਨ ਦਾ ਕਲੇਸ਼ ਮੌਕਿਆ। ਅਸੀਂ ਸਵਾਲ ਫਿਰ ਪੁੱਛਾਂਗੇ, ਮੇਰੇ ਤੋਂ ਵਾਪਸ ਆ ਰਹੇ ਹਾਂ। ਕੌਣ ਕੈਪਟਨ ਵਾਲੇ ਸਿੱਧੂ ਦੇ ਸਿਆਸੀ ਬਾਊਂਸਰ ਨਾਲ ਕਾਂਗਰਸ ਵਿੱਚ ਕੌਣ ਕੌਣ ਬੈਕਫੁੱਟ 'ਤੇ ਆ? ਕੁਵਿੰਦਰ ਮਿੱਤਲ, ਆਮ ਆਦਮੀ ਪਾਰਟੀ ਤੋਂ ਹਮੇਸ਼ਾ ਨਵਜੋਤ ਸਿੰਘ ਸਿੱਧੂ ਦੀ ਸਪੋਰਟ ਕਰਦੀ ਆ, ਪਰ ਨਵਜੋਤ ਸਿੰਘ ਸਿੱਧੂ ਨੂੰ ਇਹੋ ਜਿਹਾ ਬਿਆਨ ਨਹੀਂ ਦੇਣਾ ਚਾਹੀਦਾ ਸੀ? ਨਹੀਂ ਕੇਪੀ ਸਿੰਘ, ਗੱਲ ਇਹ ਆ, ਦੇਖੋ ਤੁਸੀਂ ਜਿਹੜੀ ਇਹ ਗੱਲ ਚੱਲ ਰਹੀ ਹੈ ਕਾਂਗਰਸ ਦੇ ਵਿੱਚ, ਪਹਿਲਾਂ ਤਾਂ ਇਹ ਗੱਲ ਨਿਕਲ ਕੇ ਆ ਰਹੀ ਹੈ ਕਿ ਕਾਂਗਰਸ ਦੇ ਵਿੱਚ ਸਭ ਠੀਕ ਨਹੀਂ ਚੱਲ ਰਿਹਾ, ਕਾਂਗਰਸ ਦੇ ਵਿੱਚ ਕੁਝ ਨਾ ਕਿਤੇ ਨਾ ਕਿਤੇ ਕੋਈ ਨਾ ਕੋਈ ਗੜਬੜ ਚੱਲ ਰਹੀ ਹੈ, ਕਿਤੇ ਨਾ ਕਿਤੇ ਸਭ ਠੀਕ ਤਾਂ ਕਿਸੇ ਵੀ ਪਾਰਟੀ 'ਚ ਨਹੀਂ ਚੱਲ ਰਿਹਾ। ਨਹੀਂ, ਆਪਾਂ ਇਸ ਵਾਰ ਕਾਂਗਰਸ ਨੂੰ ਡਿਸਕਸ ਕਰ ਰਹੇ ਹਾਂ, ਇਸ ਕਰਕੇ ਕਾਂਗਰਸ ਦੀ ਆਪਾਂ ਗੱਲ ਕਰੀਏ। ਨਹੀਂ, ਆਪਾਂ
ਪ੍ਰਾਗ ਦੀ ਨਹੀਂ ਮੰਨੀ ਹੈ, ਸਭ ਠੀਕ ਹੈ, ਕਿਸੇ ਵੀ ਪਾਰਟੀ ਚੰਗਾ, ਉਹ ਤੁਹਾਡੇ ਨਾਲ ਦੇ ਨਹੀਂ ਚੰਗਾ ਚੱਲ ਰਿਹਾ, ਉਹ ਵੀ ਮੁਸਕਰਾ ਰਿਹਾ, ਪਰ ਸਰਕਾਰ ਮੇਰੇ ਤੇ ਵੀ ਗੱਲ ਆਉਗੀ, ਪਰ ਸਰਕਾਰ ਦੇ ਵਿੱਚ ਤਾਂ ਬਹੁਤ ਵੱਡੀ ਹੈ, ਕਿਸੇ ਤੇ ਨਹੀਂ ਚੱਲਦਾ, ਦੇਖੋ ਜਿਹੜਾ ਮਸਲਾ ਚੱਲਿਆ ਮਸਲਾ ਅੱਜ ਤੋਂ ਨਹੀਂ ਚੱਲ ਰਿਹਾ, ਜਦੋਂ ਕਾਂਗਰਸ ਦੇ ਵਿੱਚ ਕੈਪਟਨ ਨਵਜੋਤ ਸਿੰਘ ਸਿੱਧੂ ਨੇ ਜੁਆਇਨਿੰਗ ਕੀਤੀ ਸੀ ਤਾਂ ਉਹਨਾਂ ਨੇ ਕੁਝ ਸੋਚ ਕੇ ਕੀਤੀ ਸੀ, ਪਹਿਲਾਂ ਉਹ ਰਾਸਵਾਦੀ ਸੀਟ ਛੱਡ ਕੇ ਆਏ ਬੀਜੇਪੀ ਵੱਲੋਂ, ਉਹ ਪੰਜਾਬ ਦੀ ਪੋਲਿਟਿਕਸ ਕਰਨਾ ਚਾਹੁੰਦੇ ਸੀ, ਪੰਜਾਬ ਦੇ ਲੋਕਾਂ ਲਈ ਉਹ ਹਮੇਸ਼ਾ ਕਹਿੰਦੇ ਨੇ ਕਿ ਮੇਰੇ ਸੀਨੇ ਦੇ ਵਿੱਚ ਦਰਦ ਹੈ, ਮੈਂ ਕੁਝ ਕਰਨਾ ਚਾਹੁੰਦਾ, ਉਹਨਾਂ ਨੂੰ ਰੌਲਾ ਇਹ ਨਹੀਂ ਕਿ ਡਿਪਟੀ ਸੀਐਮ ਨਹੀਂ ਬਣਾਇਆ ਗਿਆ ਜਾਂ ਉਹਨਾਂ ਨੂੰ ਸੀਐਮ ਨਹੀਂ ਬਣਾਇਆ ਗਿਆ, ਉਹਨਾਂ ਨੂੰ ਫ੍ਰੀ ਹੈਂਡ ਨਹੀਂ ਮਿਲਦਾ, ਜਦੋਂ ਵੀ ਤੁਸੀਂ ਦੇਖੋ ਕਿ ਉਹਨਾਂ ਦੇ ਜਿਹੜੇ ਉਹਨਾਂ ਦੇ ਮਹਿਕਮੇ ਨੇ, ਹੁਣ ਉਹਨਾਂ ਨੇ 90 ਜਿਹੜੇ ਪਿੱਛੇ ਨਗਰ ਕੌਂਸਲ ਦੇ ਮੁਲਾਜ਼ਮ ਸਸਪੈਂਡ ਕੀਤੇ, ਉਦੋਂ ਵੀ ਸਾਧੂ ਸਿੰਘ ਧਰਮਸੋਤ ਜਿਹੜੇ ਵਰਗੇ ਮਿਨਿਸਟਰ ਸੀਗੇ ਉਹਨਾਂ ਨੇ ਵਿਰੋਧ ਕੀਤਾ, ਫਿਰ ਜਿਵੇਂ ਅੱਜ ਮਾਲੀ ਸਾਹਿਬ ਨੇ ਕਿਹਾ ਕਿ ਜਿਹੜਾ ਮਾਈਨਿੰਗ ਦੀ ਪਾਲਿਸੀ ਉਹ ਲੈ ਕੇ ਉਹ ਸਬ ਕਮੇਟੀ ਦੇ ਚੇਅਰਮੈਨ ਬਣੇ, ਉਹ ਨਹੀਂ ਇੰਪਲੀਮੈਂਟ ਹੋ ਸਕੀ, ਫਿਰ ਜਿਹੜਾ ਦੂਸਰਾ ਸੀਗਾ ਉਹਨਾਂ ਦਾ ਰੈਗੂਲਰ ਕਲੋਨੀ ਵਾਲਾ ਕਰਨ ਦਾ ਮਾਮਲਾ ਸੀ, ਉੱਥੇ ਉਹਨਾਂ ਦੇ ਜਿਹੜੇ ਲੁਧਿਆਣੇ ਦੇ ਐਮਐਲਏ ਸੀ ਉਹਨਾਂ ਨੇ ਵਿਰੋਧ ਕੀਤਾ, ਇਸ ਕਰਕੇ ਜਿਹੜੇ ਨਵਜੋਤ ਸਿੰਘ ਸਿੱਧੂ ਨੇ ਉਹਨਾਂ ਦੇ ਅੰਦਰ ਕਿਤੇ ਨਾ ਕਿਤੇ ਨਿਰਾਸ਼ਾ ਝਲਕ ਲਈ ਆ, ਉਹ ਨਿਰਾਸ਼ਾ ਦੇ ਵਿੱਚ ਉਹਨਾਂ ਨੇ ਇਹ ਜ਼ਾਹਰ ਕਰਤਾ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਉਹ ਉਹਨਾਂ ਨੇ ਇੱਕ ਤਰ੍ਹਾਂ ਦਾ ਇਗਨੋਰ ਕੀਤਾ ਕਿ ਮੈਂ ਉਹਨਾਂ ਦੀ ਲੀਡਰਸ਼ਿਪ 'ਚ ਭਰੋਸਾ ਹੀ ਨਹੀਂ ਹੈ ਉਹਨਾਂ ਨੂੰ, ਕਿ ਤੁਸੀਂ ਮੈਨੂੰ ਕੰਮ ਨਹੀਂ ਕਰਨ ਦੇ, ਤੁਸੀਂ ਜਿਹੜੇ ਪੰਜਾਬ ਦੇ ਮੁੱਦੇ ਨੇ ਉਹ ਹੱਲ ਨਹੀਂ ਹੋ ਰਹੇ, ਦੇਖੋ ਅੱਜ ਜਿਹੜੇ ਕਾਂਗਰਸ ਦੇ ਵਜ਼ੀਰ ਨਵਜੋਤ ਸਿੰਘ ਸਿੱਧੂ ਦਾ ਅਸਤੀਫਾ ਮੰਗ ਰਹੇ ਨੇ, ਉਹਨਾਂ ਨੂੰ ਕੈਪਟਨ ਅਮਰਿੰਦਰ ਸਿੰਘ ਦਾ ਅਸਤੀਫਾ ਮੰਗਣਾ ਚਾਹੀਦਾ, ਕੈਪਟਨ ਅਮਰਿੰਦਰ ਸਿੰਘ ਨੇ ਜੋ ਵਾਅਦੇ ਕੀਤੇ ਸਮਾਰਟਫੋਨ, ਘਰ ਘਰ ਰੁਜ਼ਗਾਰ, ਗੁਟਕਾ ਸਾਹਿਬ ਮੱਥੇ ਤੇ ਲਾ ਕੇ ਨਸ਼ਾ ਖਤਮ ਕਰਨ ਦੀ ਜਿਹੜੀ ਸਹੁੰ ਖਾਧੀ ਸੀ, ਉਹ ਗਰਾਊਂਡ ਤੇ ਕਿਤੇ ਵਾਅਦੇ ਫੁਲਫਿਲ ਨਹੀਂ ਕੀਤੇ ਕਾਂਗਰਸ ਨੇ, ਕੈਪਟਨ ਅਮਰਿੰਦਰ ਸਿੰਘ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਜਿਹੜਾ ਯੋਗ ਵਿਅਕਤੀ ਕਾਂਗਰਸ ਦੇ ਵਿੱਚ ਹੈਗਾ ਉਸ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਬਾਕੀ ਜਿਹੜੀ ਰਹੀ ਗੱਲ ਰਾਹੁਲ ਗਾਂਧੀ ਵਾਲੀ, ਰਾਹੁਲ ਗਾਂਧੀ ਕੀ ਜਿਹੜੇ ਦੂਜੇ ਮੰਤਰੀ ਅੱਜ ਕਹਿ ਰਹੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਹੱਕ ਦੇ ਵਿੱਚ ਆ ਕੇ ਖੜੇ ਨੇ, ਕੀ ਉਹ ਇਸ ਗੱਲ ਤੋਂ ਇਨਕਾਰ ਕਰ ਸਕਦੇ ਨੇ ਕਿ ਰਾਹੁਲ ਗਾਂਧੀ ਉਹਨਾਂ ਦਾ ਕੈਪਟਨ ਨਹੀਂ ਹੈ, ਕਿ ਉਹਨਾਂ ਰਾਹੁਲ ਗਾਂਧੀ ਲੀਡਰਸ਼ਿਪ ਦੇ ਵਿੱਚ ਭਰੋਸਾ ਨਹੀਂ? ਨਵਜੋਤ ਸਿੰਘ ਸਿੱਧੂ ਨੇ ਅਜਿਹਾ ਕੀ ਗਲਤ ਕਹਿਤਾ? ਕੁਛ ਵੀ ਨਹੀਂ ਕਿਹਾ, ਉਹਨਾਂ ਨੇ ਕਿਹਾ ਕੈਪਟਨ ਅਮਰਿੰਦਰ ਸਿੰਘ ਮੇਰੇ ਪਿਤਾ ਸਮਾਨ ਨੇ, ਮੈਂ ਉਹਨਾਂ ਦੀ ਰਿਸਪੈਕਟ ਕਰਦਾ, ਪਰ ਮੇਰੇ ਕੈਪਟਨ ਰਾਹੁਲ ਗਾਂਧੀ ਨੇ, ਉਹਨਾਂ ਨੇ ਕੋਈ ਕੈਪਟਨ ਅਮਰਿੰਦਰ ਸਿੰਘ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਿਆ, ਪਰ ਉਹਨਾਂ ਨੇ ਹਿੰਟ ਜ਼ਰੂਰ ਦਿੱਤਾ ਕਿ ਪੰਜਾਬ ਦੇ ਲੋਕ ਵੀ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਹੈਗਾ ਭਰੋਸਾ ਗਵਾ ਚੁੱਕੇ ਨੇ, ਤੇ ਮੇਰਾ ਵੀ ਤੁਹਾਡੇ ਵਿੱਚ ਭਰੋਸਾ ਨਹੀਂ ਰਿਹਾ, ਤੁਸੀਂ ਜਾਂ ਤਾਂ ਆਪਣੇ ਕੰਮ ਕਰਨ ਦਾ ਸਟਾਈਲ ਠੀਕ ਕਰ ਲਓ, ਜਾਂ ਸਾਨੂੰ ਫ੍ਰੀ ਹੈਂਡ ਦਿਓ, ਨਹੀਂ ਤਾਂ ਉਹਨਾਂ ਦੇ ਦਿਨਾਂ ਦੇ ਵਿੱਚ ਬਹੁਤ ਵੱਡਾ ਧਮਾਕਾ ਹੋਣਾ। ਤੁਹਾਡੀ ਗੱਲ 'ਚ ਵਜਨ ਹੈਗਾ, ਤੁਹਾਡੀ ਗੱਲ 'ਚ ਵਜਨ ਹੈਗਾ, ਪਰ ਅੱਜ ਤਾਂ ਤੁਹਾਨੂੰ ਅਫਸੋਸ ਹੋ ਰਿਹਾ ਹੋਊਗਾ ਕਿ ਨਵਜੋਤ ਸਿੰਘ ਸਿੱਧੂ ਵਰਗੀ ਸਪੀਡ ਦਾ ਬੰਦਾ ਸਾਡੇ ਕੋਲ ਕਿਉਂ ਨਹੀਂ ਹੈਗਾ? ਜਿਹੜਾ ਨਜ਼ਰੀਆ ਕੁਛ ਬਦਲਿਆ ਕਿ ਜਾਂ ਕੈਪਟਨ ਅਮਰਿੰਦਰ ਸਿੰਘ ਤੇ ਫੋਕਸ ਤੁਹਾਡਾ ਜਾਣਾ ਹੀ ਨਵਜੋਤ ਸਿੰਘ ਸਿੱਧੂ ਫੋਕਸ ਰਹੂ? ਕੇਪੀ ਜੀ, ਗੱਲ ਇਹ ਹੈ ਵੀ ਕੱਟੜ ਵਿਰੋਧਤਾ ਵਾਲੀ ਗੱਲ ਹੀ ਹੈ, ਮੈਂ ਹਮੇਸ਼ਾ ਇੱਕ ਗੱਲ ਕਹਿਣਾ, ਉਹ ਰਾਜਨੀਤੀ ਜਿਹੜੀ ਹੈ ਉਹ ਵਿਚਾਰਾਂ ਦੀ ਅਤੇ ਸੋਚ ਦੀ ਲੜਾਈ ਹੈ, ਨਿੱਜੀ ਲੜਾਈ ਦੀ ਹੈ। ਇਹ ਮੁੱਦਾ ਡਿਸਕਸ਼ਨ ਦਾ ਇਹ ਬਿਲਕੁਲ ਸਵੈ ਸਾਹਿਬ ਦੀ ਗੱਲ ਹੈ ਕਿ ਪਾਰਟੀਆਂ ਦੇ ਅੰਦਰੂਨੀ ਮਸਲੇ ਹੁੰਦੇ ਨੇ, ਬਿਲਕੁਲ ਹੈ, ਪਰ ਇੱਥੇ ਕਿਉਂ ਡਿਸਕਸ ਹੋ ਰਿਹਾ? ਕਿਉਂਕਿ ਨਵਜੋਤ ਸਿੰਘ ਸਿੱਧੂ ਜਿਹੜੇ ਪੰਜਾਬ 'ਚ ਅਸੀਂ ਰਹਿੰਦੇ ਹਾਂ, ਉਸ ਪੰਜਾਬ ਦੇ ਮਿਨਿਸਟਰ ਨੇ, ਉਸ ਤੋਂ ਬਾਅਦ ਜਿਹੜੀ ਮੁੱਖ ਮੰਤਰੀ, ਜਿਹੜਾ ਸੂਬੇ ਦਾ ਇੱਕ ਮੁੱਖ ਮੰਤਰੀ ਹੈ, ਉਹਦੇ ਨਾਲ ਕੰਫਲਿਕਟ ਆਫ ਇੰਟਰਸਟ ਜਿਹੜਾ ਹੈ, ਉਹਦੇ ਕਰਕੇ ਇਹ ਡਿਸਕਸ਼ਨ ਦਾ ਮੁੱਦਾ ਹੈ। ਸਿੱਧੂ ਸਾਹਿਬ ਦੀ ਇਹ ਕੋਈ ਪਹਿਲੀ ਗੱਲ ਨਹੀਂ ਹੈ, ਸਿੱਧੂ ਸਾਹਿਬ ਨੇ ਬੜੇ ਵਾਰ ਇਹੋ ਜਿਹੇ ਮਸਲੇ ਉਠਾਉਂਦੇ ਨੇ, ਉਹ ਟੈਸਟਰ ਲਾਉਂਦੇ ਰਹਿੰਦੇ ਨੇ। ਤੁਸੀਂ ਨਾ ਹੁਣ ਇਹ ਤਾਂ ਹਲੇ ਜਿਹੜਾ ਕਹਿੰਦਾ ਨਾ ਫਿਲਮ ਦਾ ਟ੍ਰੇਲਰ, ਜਿਵੇਂ ਹੁਣ ਤੁਸੀਂ ਵਿੱਚ ਨਾ ਬ੍ਰੇਕ ਦੇ ਵਿੱਚ ਜਾਂ ਡਿਬੇਟ ਸ਼ੁਰੂ ਕਰਨ ਤੋਂ ਪਹਿਲਾਂ ਉਹ ਫਲੈਸ਼ ਕਰਦੇ ਹੋ ਨਾ ਕੁਛ ਚੀਜ਼ਾਂ, ਇਹ ਵੀ ਫਲੈਸ਼ ਕਰਦੇ ਰਹਿੰਦੇ ਨੇ। ਇਹਨਾਂ ਨੇ ਟੈਸਟਰ ਲਾ ਲਿਆ ਵੀ ਦੇਖਾਂ ਕਿੱਥੇ ਕਿ ਮੈਂ ਖੜਾਂ ਅਤੇ ਕੀ ਬੋਲਦੇ ਨੇ, ਅਤੇ ਉਹੀ ਗੱਲ ਕਿ ਪਿੱਚ ਦੇ ਉੱਪਰ ਜਿਵੇਂ ਦੋ ਕੈਪਟਨ ਦੀ ਲੜਾਈ ਹੁੰਦੀ ਹੈ, ਤੀਜਾ ਤਾਂ ਉਹ ਥਰਡ ਅੰਪਾਇਰ ਨੇ ਫੈਸਲਾ ਕਰਾਤਾ, ਰਾਹੁਲ ਨੇ ਜਿਹੜਾ ਰਾਹੁਲ ਗਾਂਧੀ ਨੇ ਫੈਸਲਾ ਕਰਾਇਆ ਇਹਨਾਂ ਦਾ ਵੀ ਨਹੀਂ ਚੁੱਪ ਰਹੋ, ਹਲੇ ਸੂਬੇ ਦੀਆਂ ਇਲੈਕਸ਼ਨ ਦੇਖੋ। ਪਰ ਇਹ ਦੇਖੋ ਕਿ ਅੱਗੇ ਮਸਲਾ ਜਿਹੜਾ ਬਹੁਤ ਵੱਡਾ ਹੋ ਕੇ ਆਉਣਾ, ਸਾਡਾ ਕੰਸਰਨ ਸਿਰਫ ਪੰਜਾਬ ਦੀ ਜਿਹੜੀ ਸਰਕਾਰ ਹੈ, ਸਾਡੇ ਸੂਬੇ ਦੀ ਸਰਕਾਰ ਹੈ, ਇਸ ਕਰਕੇ ਇਹ ਮਸਲਾ ਬੜਾ ਗੰਭੀਰ ਹੈ ਕਿ ਕੱਲ੍ਹ ਨੂੰ ਹਾਲਾਤ ਕੀ ਬਣਦੇ ਨੇ, ਇਹਦੇ ਕਰਕੇ ਡਿਸਕਸ਼ਨ ਕਰ ਰਹੇ ਹਾਂ। ਦੂਜੀ ਗੱਲ, ਸਿੱਧੂ ਸਾਹਿਬ ਦਾ ਕਦੇ ਵੀ ਜ਼ਿੰਦਗੀ 'ਚ ਸਟੈਂਡ ਨਹੀਂ ਰਿਹਾ, ਇੱਕ ਸਟੈਂਡ 'ਤੇ ਕਦੇ ਰਹੇ ਹੋਣ, ਕਦੇ ਕਿਸੇ ਨਾਲ, ਕਦੇ ਕਿਸੇ ਨਾਲ, ਤੁਹਾਡਾ ਸਟੈਂਡ ਹੈ? ਸਾਡਾ ਸਟੈਂਡ ਹੈ ਜੀ, ਦੱਸੋ ਅਸੀਂ ਕਿੱਥੇ ਭੱਜੇ? ਤੁਸੀਂ ਸਿੱਧੂ ਸਾਹਿਬ ਨੂੰ ਗਦਾਰ ਕਹਿੰਦੇ ਸੀਗੇ, ਬਿਲਕੁਲ, ਹੁਣ ਵੀ ਕਹਿੰਦੇ ਆ, ਹੁਣ ਵੀ ਗਦਾਰ ਕਹਿ ਰਹੇ ਹੋ? ਨਹੀਂ, ਗਦਾਰ ਹੀ ਆ, ਹੋਰ ਕੀ ਆ ਉਹ? ਹੁਣ ਵੀ ਗਦਾਰ ਮੇਰੀ, ਇੱਕ ਮਿੰਟ ਜੀ, ਜਿਹੜੇ ਬੰਦਿਆਂ ਨੇ ਉਹਨਾਂ ਨੇ ਅੱਜ ਕਿਸੇ ਟਾਈਮ ਮੋਦੀ ਸਾਹਿਬ ਦੇ ਖਿਲਾਫ ਬੋਲਦਾ ਹੈ, ਕਦੇ ਅਡਵਾਨੀ ਸਾਹਿਬ ਦੇ ਖਿਲਾਫ ਬੋਲਦਾ ਹੈ, ਮੈਂ ਕਰਤਾਰਪੁਰ ਲਾਂਘੇ ਦਾ ਜ਼ਿਕਰ ਕਰ ਰਿਹਾ ਕਿ ਮੈਨੂੰ ਉਹ ਡਿਬੇਟ 'ਚ ਲੈ ਕੇ ਆਉਣਾ ਪਊਗਾ, ਕਰਤਾਰਪੁਰ ਲਾਂਘੇ ਦਾ ਜ਼ਿਕਰ ਕਰ ਰਿਹਾ ਜੀ। ਜਦੋਂ ਸਿੱਧੂ ਸਾਹਿਬ ਨੇ ਇੱਥੇ ਆ ਕਿਹਾ ਸੀ, ਤੁਸੀਂ ਕਿਹਾ ਸੀ ਗਦਾਰ ਹੈ? ਨਹੀਂ, ਉਹ ਤਾਂ ਹੋਰ ਤੁਸੀਂ ਦਾ ਬਿਆਨ ਵਾਪਸ ਲਾਉਂਗੇ? ਕਰਤਾਰਪੁਰ ਲਾਂਘੇ ਤੇ ਮੈਨੂੰ ਇੱਕ ਚੀਜ਼ ਦੱਸੋ, ਇਹ ਤਾਂ ਇਹ ਸਭ ਨੇ, ਮੈਂ ਹਮੇਸ਼ਾ ਤੁਹਾਡੀ ਡਿਬੇਟ 'ਚ ਪਿਛਲੀ 'ਚ ਵੀ ਇਹ ਗੱਲ ਕਹੀ ਸੀ, ਇੱਕ ਬੰਦੇ ਦਾ ਨਹੀਂ, ਸਿੱਧੂ ਵਨ ਆਫ ਦੈਮ, ਸਿਰਿਆਂ 71 ਸਾਲਾਂ ਤੋਂ ਲੋਕਾਂ ਦੀਆਂ ਆਵਾਜ਼ਾਂ ਨੇ, ਉਹਨੇ ਉਹਦੀ ਗੱਲ ਮੰਨ ਲਈ, ਯਾਨੀ ਇੱਕ ਬੰਦੇ ਦੀ ਗੱਲ ਮੰਨ ਲਈ, ਸਿੱਧੂ ਇੱਕ ਹਿੱਸਾ ਉਸ ਸਾਰੇ ਮੁਕਾਮ ਦਾ,
ਕਿਉਂਕਿ ਕੀ ਸੀ ਇਹਦੀ ਮਿਨਿਸਟਰੀ ਹੋ ਗਈ, ਇਹਨੂੰ ਮਿਨਿਸਟਰ ਨਹੀਂ ਬਣਾਇਆ ਗਿਆ, ਇਹਨੂੰ ਸੈਂਟਰ ਦੇ ਵਿੱਚ ਕਰਤਾਰਪੁਰ ਲੰਘ ਕੇ ਜਿਹੜਾ 900 ਸਿੱਧੂ ਨੂੰ ਅਟੈਕ ਜੋੜਾ ਸੀ, ਗਦਾਰ ਵਾਲਾ ਸ਼ਬਦ ਵਾਪਸ ਨਹੀਂ ਲਾਉਂਗੇ, ਗਦਾਰ ਕੱਲਾ ਨਵਜੋਤ ਸਿੰਘ ਨਹੀਂ ਲਾਉਂਗੇ ਨਾ, ਅੱਜ ਕੁਰੈਸ਼ੀ ਨੇ, ਅੱਜ ਕੁਰੈਸ਼ੀ ਦਾ ਬਿਆਨ ਹੈ, ਉਹ ਤੁਸੀਂ ਜਿਹੜੇ ਪਿਛਲੇ ਦਿਨ ਦੇਖੋ ਉਹਨੇ ਕੀ ਬਿਆਨ ਦਿੱਤਾ, ਅਸੀਂ ਕਰਤਾਰਪੁਰ ਸਾਹਿਬ ਨੂੰ ਗੁਗਲੀ ਗੁਗਲੀ ਕਹਿ ਰਿਹਾ ਉਹ, ਠੀਕ ਹੈ ਉਹ ਕਿਹਦੇ ਨੇ, ਠੀਕ ਹੈ ਠੀਕ ਹੈ ਸਰ ਜੀ, ਸਵਾਚ ਤੁਹਾਡੀ ਪਾਰਟੀ ਕਰਤਾਰਪੁਰ ਲੰਘੇ ਤੇ ਸਵਾਗਤ ਕਰਨ ਵਾਲਾ ਇੱਕ ਵਿਸ਼ੇਸ਼ ਮਤਾ ਪਾਸ ਕਰਦੀ ਹੈ, ਉਹਦੀ ਆਖਰੀ ਲਾਈਨ ਦੇ ਵਿੱਚ ਲਿਖਿਆ ਹੋਇਆ, ਮਤੇ ਦੀ ਮੈਂ ਗੱਲ ਨਹੀਂ ਕਰ ਰਿਹਾ, ਤੁਹਾਡੀ ਪ੍ਰੈਸ ਰਿਲੀਜ਼ ਦੀ ਗੱਲ ਕਰ ਰਿਹਾ, ਮੰਤਰੀ ਮੰਡਲ ਨੇ ਨੋਟ ਕੀਤਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੀਆਂ ਲਗਾਤਾਰ ਕੋਸ਼ਿਸ਼ਾਂ ਦੇ ਨਤੀਜੇ ਵਜੋਂ ਲਾਂਘਾ ਖੋਲ੍ਹਣ ਦੇ ਮਹੱਤਵਪੂਰਨ ਫੈਸਲੇ ਨੂੰ ਬੂਰ ਪਿਆ, ਨਵਜੋਤ ਸਿੱਧੂ ਦਾ ਕੋਈ ਰੋਲ ਨਹੀਂ ਹੈ, ਸਵਾਜ ਸਾਹਿਬ ਨਹੀਂ ਦੇਖੋ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਹੈਗਾ ਉਹਦਾ ਵੀ ਬਹੁਤ ਵੱਡਾ ਰੋਲ ਆ, ਮੈਂ ਤਾਂ ਇਹ ਸਮਝਦਾ ਕਿ ਇਸ ਜਿਹੜਾ ਸਾਰਾ ਇਹ ਲਾਂਘੇ ਦਾ ਖੋਲ੍ਹਣ ਦਾ ਜਿਹੜਾ ਪ੍ਰੋਗਰਾਮ ਹੈਗਾ ਪਹਿਲਾਂ ਵੀ ਇਹ ਦੇਖੋ ਹੁੰਦੀਆਂ ਆਈਆਂ ਨੇ, ਜਿਵੇਂ ਵਡਾਲਾ ਸਾਹਿਬ ਨੇ ਹਿੰਮਤ ਕੀਤੀ ਸੀ, ਉਹਨਾਂ ਨੇ ਅਰਦਾਸਾਂ ਵੀ ਕੀਤੀਆਂ ਨੇ, 208 ਵਾਰ ਅਰਦਾਸ ਕੀਤੀ ਹੈਗੀ ਹੈ, ਅਤੇ ਕੈਪਟਨ ਸਾਹਿਬ ਨੇ ਵੀ ਪਹਿਲਾਂ ਕੋਸ਼ਿਸ਼ਾਂ ਕੀਤੀਆਂ ਨੇ, ਮਤੇ ਪਾਏ ਨੇ, ਹੁੰਦੇ ਰਹੇ ਨੇ, ਲੇਕਿਨ ਪਰਮਾਤਮਾ ਵੱਲੋਂ ਬਾਬੇ ਨਾਨਕ ਨੇ ਇਹ ਸਿੱਧੂ ਸਾਹਿਬ ਨੂੰ ਇਹ ਜਿਹੜੀ ਹੈਗੀ ਹੈ ਉਹਨਾਂ ਨੂੰ ਇਹ ਦੇਣਾ ਸੀ, ਇਹਦਾ ਸਿਹਰਾ ਦੇਣਾ ਸੀਗਾ, ਅਤੇ ਇਹ ਤਾਂ ਉਹਦੀ ਮਿਹਰ ਬਾਬੇ ਨਾਨਕ ਨੇ, ਅਸੀਂ ਦੇ ਰਹੇ ਹਾਂ ਜੀ, ਦੇ ਰਹੇ ਅਸੀਂ ਵੀ ਦੇ ਰਹੇ, ਇੱਕ ਲਾਈਨ ਨਹੀਂ ਲਿਖਦੇ ਪਏ, ਇੱਕ ਸ਼ਬਦ ਨਹੀਂ, ਅਸੀਂ ਦੇ ਰਹੇ ਹਾਂ, ਉਹ ਕਿਤੇ ਗਲਤ ਬਲਤ ਲੇਤੇ ਹੋਏ ਕਿ ਕਲੈਰਿਕਲ ਮਿਸਟੇਕ, ਗਲਤ ਲਿਖਿਆ ਗਿਆ, ਕਲੈਰਿਕਲ ਅਸਲੀ ਤੁਹਾਡੀ ਗਲਤ ਹੈ, ਕੋਈ ਕਲੈਰਿਕਲ ਮਿਸਟੇਕ ਹੋਈ ਨਹੀਂ, ਇਸ ਪ੍ਰੈਸ ਰਿਲੀਜ਼ ਨੂੰ ਗਲਤ ਕਹਿ ਰਹੇ ਹੋ ਤੁਸੀਂ, ਨਹੀਂ ਅਸੀਂ, ਉਹ ਜਮੀਰ ਨਾਲ ਬਿਆਨ ਦਿਓ ਸਵੈ ਸਾਹਿਬ, ਮੈਂ ਇਹ ਕਹਿ ਰਿਹਾ ਕਿ ਸਾਡੀ ਪਾਰਟੀ, ਸਾਡੇ ਲੀਡਰ, ਈਵਨ ਕਿ ਰਾਹੁਲ ਗਾਂਧੀ ਜੀ ਸਾਡੇ ਸਾਰੇ ਇਹ ਚਾਹੁੰਦੇ ਨੇ ਕਿ ਲਾਂਘਾ ਖੁੱਲ੍ਹੇ, ਜਲਦੀ ਖੁੱਲ੍ਹੇ, ਅਤੇ ਇਹਦਾ ਸਿਹਰਾ ਅਸੀਂ ਸਾਰੇ ਜਿਹੜੇ ਹੈਗੇ, ਸਭ ਤੋਂ ਜ਼ਿਆਦਾ ਕ੍ਰੈਡਿਟ ਜੀ ਜਾਂਦਾ ਹੈਗਾ ਉਹ ਜਾਂਦਾ ਹੈ ਜੀ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਜਾਂਦਾ ਹੈ, ਜਿਹਨੂੰ ਮਾਣ ਬਾਬਾ ਨਾਨਕ ਬਖਸ਼ੇ, ਉਹਦੇ ਕੋਲ ਮਾਣ ਕੌਣ ਖੋ ਸਕਦਾ, ਠੀਕ ਹੈ, ਮੀਡੀਆ ਦੇ ਕੈਮਰਿਆਂ ਅੱਗੇ ਗੱਲ ਹੋਰ ਹੈ, ਜਦੋਂ ਮਤੇ ਪੈਂਦੇ ਉਦੋਂ ਗੱਲ ਹੋਰ ਹੈ, ਮੇਰਾ ਸਵਾਲ ਇਹ ਹੈਗਾ ਬਰਗਾੜੀ ਦਾ ਜਦੋਂ ਸਾਰਾ ਮਾਮਲਾ ਸਾਹਮਣੇ ਆਉਂਦਾ, ਨਵਜੋਤ ਸਿੰਘ ਸਿੱਧੂ ਕੈਬਨਿਟ ਦੇ ਵਿੱਚ ਝੋਲੀ ਅੜਦੇ ਆ, ਤੁਸੀਂ ਦੇਖੇ ਹੋਣਗੇ ਵਿਜ਼ੂਅਲ, ਉਹ ਜਦੋਂ ਕੋਟਪੁਰਾ ਗੋਲੀਕਾਂਡ ਦੀ ਫੁਟੇਜ ਜਾਰੀ ਕਰਨੀ ਸੀ, ਨਵਜੋਤ ਸਿੰਘ ਸਿੱਧੂ ਸਭ ਤੋਂ ਅੱਗੇ ਹੋ ਜਾਂਦੇ ਆ, ਜਦੋਂ ਮੇਅਰ ਦੀ ਚੋਣ ਦਾ ਰੌਲਾ ਆਉਂਦਾ, ਨਵਜੋਤ ਸਿੰਘ ਸਿੱਧੂ ਪਾਸੇ ਕਰ ਦਿੱਤੇ ਜਾਂਦੇ ਆ, ਇਹੋ ਜਿਹੇ ਕਈ ਮਸਲੇ ਜਿਹੜੇ ਸਾਡੇ ਸਾਹਮਣੇ ਆਏ ਆ, ਉਹ ਸਭ ਦੇ ਬਾਵਜੂਦ ਇਸ ਨੂੰ ਮੰਨਿਆ ਜਾ ਰਿਹਾ ਹੈ ਕਿ ਨਵਜੋਤ ਸਿੰਘ ਸਿੱਧੂ ਆ ਜਿਹੜੇ ਉਹ ਸਿੱਧੀ ਟੱਕਰ ਲੈਣ ਵਾਲਿਆਂ 'ਚ ਨਹੀਂ ਦਿਖਦੇ ਪਏ, ਹਜੇ ਵਕਤ ਲੱਗੇਗਾ, ਪਰ ਜਿਵੇਂ ਹੀ ਵਿਧਾਨ ਸਭਾ ਚੋਣਾਂ ਦਾ ਉਹ ਚੋਣ ਪ੍ਰਚਾਰ ਕਰਦੇ ਪਏ ਹੈ, ਕਿਹਾ ਉਹਨਾਂ ਵਿੱਚ ਇਹ ਬਿਆਨਬਾਜ਼ੀ ਸਾਹਮਣੇ ਆ ਰਹੀ ਹੈ, ਮੋਹਨ ਸਿੰਘਾਲੀ ਇਸ ਨੂੰ ਕਿਸ ਤਰੀਕੇ ਨਾਲ ਸਮਝਿਆ ਜਾਵੇ? ਦੇਖੋ ਜੀ, ਦੋ ਗੱਲਾਂ ਨੇ, ਪਹਿਲੀ ਗੱਲ ਤਾਂ ਇਹ ਜਿਹੜੀਆਂ ਸਾਰੀਆਂ ਪਾਰਟੀਆਂ ਨੇ ਨਾ ਲਗਭਗ ਇਹਨਾਂ ਦੀ ਪਾਰਟੀ ਦੇ ਅਫੇਅਰ ਕਿਵੇਂ ਚਲਾਉਣੇ ਆ, ਇਹਨਾਂ ਦੀ ਲਗਭਗ ਇੱਕ ਹੀ ਸੋਚ ਆ, ਚਾਹੇ ਉਹ ਕਾਂਗਰਸ ਆ, ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਆ, ਇਹ ਵਿਚਾਰਾਂ ਦੀ ਥਾਂ ਬੰਦੇ ਨੂੰ ਉਹਦੇ ਨਾਲ ਨਾ ਅੜਦੇ ਨੇ ਕਿ ਪਾਰਟੀ ਆ ਜਿਹੜੀ ਉਹਦੇ ਵਿੱਚ ਵਿਚਾਰਾਂ ਦੀ ਪਰਸੈਪਸ਼ਨ ਦਾ ਫਰਕ ਹੁੰਦਾ, ਉਹਨਾਂ ਦੀ ਕਮਿਟਮੈਂਟ ਦਾ ਫਰਕ ਹੁੰਦਾ, ਲੋਕਾਂ ਪ੍ਰਤੀ ਪਹੁੰਚ ਦਾ ਫਰਕ ਹੁੰਦਾ, ਜਿਹਦੀਆਂ ਰਿਫਲੈਕਸ਼ਨ ਸਾਹਮਣੇ ਆਉਂਦੀਆਂ ਨੇ ਜਦੋਂ ਵੀ ਕਿਤੇ ਕੋਈ ਗੱਲ ਉੱਠਦੀ ਆ, ਅਹੁਦੇ ਦਾ ਰੌਲਾ ਜੀ, ਡਿਪਟੀ ਸੀਐਮ ਦਾ ਰੌਲਾ ਜੀ, ਆਮ ਆਦਮੀ ਪਾਰਟੀ ਦੇਖ ਲਓ ਕਿੱਡੇ ਰੌਲੇ ਉੱਠੇ, ਇੱਕ ਉਹਨਾਂ ਨੇ ਗੱਲ ਨਹੀਂ ਮੰਨੀ ਅੱਜ ਤੱਕ ਵੀ ਸਾਡੇ 'ਚ ਕੋਈ ਮਤਭੇਦ ਵੀ ਆ, ਕਹਿੰਦੇ ਮਤਭੇਦ ਹੈ ਹੀ ਨਹੀਂ ਜੀ, ਜੋਗਿੰਦਰ ਯਾਦਵ ਤੋਂ ਲੈ ਕੇ ਹੇਠਾਂ ਤੱਕ ਹੁਣ ਵੀ ਨਹੀਂ ਮੰਨਦੇ ਪਏ, ਅਕਾਲੀ ਵੀ ਨਹੀਂ ਮੰਨਦੇ ਪਏ ਜੀ, ਉਹ ਵੀ ਇਹੀ ਕਹਿੰਦੇ ਆ ਵੀ ਜੋ ਕਰ ਰਹੇ ਨੇ ਹੁਣ ਆ ਟਕਸਾਲੀ, ਇਹ ਤਾਂ ਸਾਰਾ ਕਾਂਗਰਸ ਦੇ ਇਸ਼ਾਰੇ ਤੇ ਹੋ ਰਿਹਾ ਜੀ, ਲੋਕ ਇਹ ਕਹਿ ਰਹੇ ਨੇ ਵੀ ਕਾਂਗਰਸ ਸਰਕਾਰ ਤੇ ਬਾਦਲ ਪਾਸ ਦੇ ਕੇ ਖੇਡ ਰਹੇ ਨੇ, ਲੋਕਾਂ ਦੀ ਪਰਸੈਪਸ਼ਨ ਇਹ ਆ, ਜਦੋਂ ਉਹਨਾਂ ਦੇ ਅੰਦਰ ਹੁੰਦਾ ਇਹ ਕਹਿੰਦੇ ਤਾਂ ਸਾਰੀ ਖੇਡ ਕਾਂਗਰਸ ਸਾਡੇ ਖਿਲਾਫ, ਪਰ ਸਿਆਸਤ ਤੇ ਵੀ ਬਿਆਨ ਦਿੰਦੇ ਨੇ ਨਵਜੋਤ ਸਿੰਘ ਸਿੱਧੂ ਨੇ, ਜੇ ਸਭ ਕੁਝ ਕੀਤਾ ਇਹ ਪਾਕਿਸਤਾਨ ਦੇ ਇਸ਼ਾਰੇ ਤੇ, ਨਹੀਂ ਦੇਖੋ ਜੀ ਪਾਕਿਸਤਾਨ ਦੇ ਇਸ਼ਾਰੇ ਤੇ ਇਹੋ ਜਿਹੀ ਬਿਆਨਬਾਜ਼ੀਆਂ ਵੀ ਹੋ ਰਹੀਆਂ, ਨਹੀਂ ਨਹੀਂ ਇਹ ਦੇਖੋ ਬੇਤੁਕੀਆਂ ਬਿਆਨਬਾਜ਼ੀਆਂ ਨੇ, ਇਹ ਮਸਲਾ ਬਹੁਤ ਵੱਡਾ ਮਸਲਾ, ਤੁਸੀਂ ਇਹਦਾ ਇਤਿਹਾਸ ਚੱਕ ਕੇ ਦੇਖੋ, ਤੁਸੀਂ ਜਦੋਂ ਇਹ ਗੱਲ ਕਰਦੇ ਹੋ ਸ਼੍ਰੋਮਣੀ ਅਕਾਲੀ ਦਲ ਗੱਲ ਕਰਦਾ, ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹੀ ਡਟ ਕੇ ਜੋ ਸਾਹਮਣੇ ਆਇਆ ਉਹਦਾ ਵਿਰੋਧ ਕੀਤਾ, ਇਹ ਕਿਹਾ ਵੀ ਸਿੱਧੂ ਝੂਠ ਬੋਲਦਾ ਜੀ, ਸੁਸ਼ਮਾ ਸਵਰਾਜ ਦੀ ਚਿੱਠੀ ਆਈ ਆ ਜੀ, ਗੱਲੇ ਨਹੀਂ ਕੋਈ ਚੱਲ ਰਹੀ ਜੀ ਇਹਦੇ ਬਾਰੇ, ਤਾਂ ਹਾਲੇ ਕੋਈ ਗੱਲੇ ਨਹੀਂ ਆ ਰਹੀ ਜੀ, ਜਦੋਂ ਮਸਲਾ ਹੱਲ ਹੋ ਗਿਆ ਸੀਨੀਅਰ ਆਗੂ ਵਡਾਲਾ ਉਹਦਾ ਕਿਸੇ ਨੇ ਜ਼ਿਕਰ ਨਹੀਂ ਕੀਤਾ, ਜਿਹਨੇ 108 ਅਰਦਾਸਾਂ ਉੱਥੇ ਕੀਤੀਆਂ ਨੇ, 208 ਜ਼ਿਕਰ ਕੀ ਕੀਤਾ, ਮੈਂ ਸੁਖਬੀਰ ਸਿੰਘ ਬਾਦਲ, ਬੀਬੀ ਬਾਦਲ ਜੀ, ਮੋਦੀ ਸਾਹਿਬ ਜੀ, ਅਸੀਂ ਬੜੀਆਂ ਕੋਸ਼ਿਸ਼ਾਂ ਕੀਤੀਆਂ, ਬੜੇ ਚਿਰ ਤੋਂ ਕੀਤੀਆਂ, ਇੱਕ ਵਾਰ ਤੁਸੀਂ ਕਹਿੰਦੇ ਮਸਲਾ ਹੀ ਕੋਈ ਹੈ ਨਹੀਂ, ਫਿਰ ਜਦੋਂ ਸਿੱਧੂ ਜਾਂਦਾ ਉਹਦੇ ਹੋਰ ਵੀ ਆ, ਉੱਥੇ ਜਾਂਦੇ ਹੋਰ ਵੀ ਆ, ਅਸਲ ਗੱਲ ਇਹ ਆ ਇਹ ਪਾਰਟੀਆਂ ਇਸ਼ੂ ਨੂੰ ਸੰਬੋਧਨ ਹੋਣ ਦੀ ਥਾਂ ਜੋ ਰੀਅਲ ਸਮੱਸਿਆ ਹਿੰਦ ਪਾਕ ਨਾਲ ਸਾਡੇ ਸੰਬੰਧਾਂ ਦੀ ਉਹਨੂੰ ਦੋਸਤੀ ਜਾਂ ਵਪਾਰ ਦੇ ਲਾਂਘੇ ਖੋਲ੍ਹਣ ਵੱਲ ਰੁਚਿਤ ਹੋਣ ਦੀ ਥਾਂ ਇੱਕ ਰਾਸ਼ਟਰਵਾਦ ਦਾ ਝੰਡਾ ਚੱਕ ਕੇ ਨਵਜੋਤ ਸਿੰਘ ਸਿੱਧੂ ਰਾਹੀਂ ਅਸਲ ਤਕਲੀਫ ਆ ਜਿਹੜੀ ਉਹ ਲਾਂਘਾ ਖੁੱਲ੍ਹਣ ਦੀ ਆ, ਇਹ ਲਾਂਘਾ ਖੁੱਲ੍ਹਣ ਦੀ ਜਿਹੜੀ ਇਹ ਹੈ ਨਾ ਜੀ,
ਇਸ ਕਰਕੇ ਸਿੱਧੂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇੰਪੋਰਟੈਂਟ ਗੱਲ ਕਹੀ ਹੈ ਇਹਨਾਂ ਨੇ, ਬਹੁਤ ਇੰਪੋਰਟੈਂਟ ਗੱਲ ਕਹੀ, ਢਿੱਡ ਪੀੜ ਅਸਲ 'ਚ ਲਾਂਘਾ ਖੁੱਲ੍ਹਣ ਦੀ ਹੈਗੀ ਹੈ, ਤੁਸੀਂ ਇਹ ਬਿਆਨ ਕਿਹਨੂੰ ਢਿੱਡ ਪੀੜ ਕਿਹਨੂੰ, ਕੋਈ ਮਾਲੀ ਸਾਹਿਬ ਮਾਫ਼ ਕਰਨਾ ਰੋਕ ਰਿਹਾ ਮੈਂ ਤੁਹਾਨੂੰ, ਢਿੱਡ ਪੀੜ ਕਿਹਨੂੰ ਕਿਹਨੂੰ, ਜਿਹੜੇ ਸਿੱਧੂ ਸਾਹਿਬ ਨੂੰ ਗਦਾਰ ਕਹਿੰਦੇ ਨੇ ਉਹਨਾਂ ਨੂੰ ਢਿੱਡ ਪੀੜ ਹੋਈ ਹੈ, ਤੇ ਜਿਹੜੇ ਕਹਿੰਦੇ ਆ ਸਿੱਧੂ ਸਾਹਿਬ ਦੀ ਸਪੀਡ ਤੇਜ਼ ਹੈ, ਸੁਣੋ ਮੇਰੀ ਗੱਲ, ਸੁਣੋ ਮੇਰੀ ਗੱਲ, ਸੁਣੋ ਮੇਰੀ ਗੱਲ, ਜਿਹੜੇ ਕੇਂਦਰ ਸਰਕਾਰ ਤੋਂ ਕਦੇ ਕਦੇ ਬਿਆਨ ਆ ਜਾਂਦੇ ਨੇ ਪਾਕਿਸਤਾਨ ਦੇ ਮਾੜੀ ਮੋਟੀ ਗੱਲ ਦੇ ਉੱਪਰ ਐਡਾ ਵੱਡਾ ਬਵਾਲ ਖੜਾ ਕਰਦੇ ਨੇ ਕਿ ਪਾਕਿਸਤਾਨ ਦੀ ਨੀਤ ਸ਼ੱਕ ਕਰਦੇ ਨੇ ਕਿ ਉਹ ਲੰਗਰ ਨਹੀਂ ਖੋਲ੍ਹਣਾ ਚਾਹੁੰਦੇ ਨੇ, ਅਸਲ 'ਚ ਨੀਤ ਉਹਨਾਂ ਦੀ ਆਪਦੀ ਮਾੜੀ ਹੈ। ਇਹ ਜਿਹੜਾ ਫੋਰਨ ਮਿਨਿਸਟਰ ਦਾ ਬਿਆਨ ਦੱਸੋ ਕਿ ਸਰਦਾਰਪੁਰ ਗੁੱਗੀ ਵਾਲਾ ਬਿਆਨ ਕੀ ਸੀ, ਸਾਡਾ ਜਵਾਬ ਦੇ ਦਿਓ ਕਿ ਉਹ ਕਿਉਂ ਕੀਤਾ। ਸਾਡੀ ਪਾਰਟੀ ਵੱਲੋਂ ਤੁਹਾਡੀ ਪਾਰਟੀ 'ਚ ਢਿੱਡ ਪੀੜ ਕਿਹਨੂੰ ਕਿਹਨੂੰ ਹੈ, ਕਿਸੇ ਨੂੰ ਢਿੱਡ ਦੂਜਿਆਂ ਢਿੱਡ ਪੀੜ ਦਾ ਦੱਸ ਤੇ, ਸਾਡੀ ਪਾਰਟੀ ਹੁਣ ਮੈਨੂੰ ਪੂਰਾ ਗੱਲ ਕਹਿ ਲੈਣ ਦੇ ਮੈਨੂੰ, ਸਾਡੀ ਪਾਰਟੀ ਰਾਹੁਲ ਗਾਂਧੀ ਤੋਂ ਲੈ ਕੇ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਨਵਜੋਤ ਸਿੰਘ ਸਿੱਧੂ ਤੋਂ ਲੈ ਕੇ ਸਾਰੇ ਜਿਹੜੇ ਇੱਕ ਲਾਈਨ ਨਾਲ ਕਹਿ ਰਹੇ ਨੇ, ਇੱਕ ਮਤ ਨਾਲ, ਇੱਕ ਮਨਸੇ ਨਾਲ ਕਿ ਇਹ ਲਾਂਘਾ ਬਹੁਤ ਜਲਦੀ ਇਹ ਦੇਖਣਾ ਚਾਹੀਦਾ, ਤੇ ਅਸੀਂ ਉਸ ਪਾਸੇ ਕੰਮ ਕਰ ਰਹੇ ਹਾਂ ਤੇ ਸਾਹਮਣੇ ਆ ਰਹੇ ਨਾ ਜਦੋਂ ਆਪਦੀ ਪਾਰਟੀ ਗੱਲ ਤੁਹਾਡੀ ਗੱਲ ਵੀ ਪੂਰੀ ਸੁਣਨੀ ਹੈਗੀ ਮੈਂ। ਕੈਪਟਨ ਅਖਿਲੇਸ਼ ਕੀ ਮੁੱਕਿਆ ਸਵਾਲ, ਇਹ ਬਹੁਤ ਮਹੱਤਵਪੂਰਨ ਹੈ। ਇਸ ਸਵਾਲ ਦੇ ਨਾਲ ਇੱਕ ਸ਼ਬਦ ਜੁੜਿਆ ਹੋਇਆ ਕਿ ਕਲੇਸ਼ ਸ਼ੁਰੂ ਤਾਂ ਨਹੀਂ ਹੋਇਆ ਕਿਤੇ ਹਜੇ, ਇਸ ਦੀ ਪੂਰੀ ਫਿਲਮ ਆਉਣੀ ਬਾਕੀ ਤਾਂ ਨਹੀਂ ਹੈਗੀ ਕਿਤੇ, ਕਿਉਂਕਿ ਪੰਜ ਸੂਬਿਆਂ ਦੇ ਜੋ ਨਤੀਜੇ ਹੋਣਗੇ ਉਹਨਾਂ ਨਤੀਜਿਆਂ ਤੋਂ ਬਾਅਦ ਕੋਈ ਪੰਜਾਬ ਦੀ ਸਿਆਸਤ ਵਿੱਚ ਵੱਡਾ ਉਲਟ ਫੇਰ ਹੋ ਸਕਦਾ। ਇਹ ਸਵਾਲ ਬੜਾ ਮਹੱਤਵਪੂਰਨ ਹੈਗਾ। ਇਸ ਸਵਾਲ ਦੇ ਨਾਲ ਜੇ ਪੰਜਾਬ ਦੀ ਸਿਆਸਤ ਦੇ ਪਰ ਤੋਲਣ ਦੀ ਗੱਲ ਕੀਤੀ ਜਾਵੇ, ਸ਼ਾਇਦ ਉਸ ਤੋਂ ਪਹਿਲਾਂ ਇਹ ਕੋਈ ਇੱਕ ਇਹੋ ਜਿਹਾ ਸਿੱਕਾ ਤਾਂ ਉਛਾਲਿਆ ਨਹੀਂ ਗਿਆ ਜਿਹਦਾ ਦੇਖਿਆ ਜਾਵੇ ਕਿ ਟੌਸ ਹੈ ਕਿਹਦੇ ਹੱਕ ਵਿੱਚ ਆ ਰਹੀ ਹੈ। ਵਰੇ ਤੋਂ ਵਾਪਸ ਆ ਰਹੇ ਹਾਂ, ਕੌਣ ਕੈਪਟਨ ਵਾਲੇ ਸਿੱਧੂ ਦੇ ਸਿਆਸੀ ਬਾਊਂਸਰ ਨਾਲ ਕਾਂਗਰਸ, ਕੌਣ ਕੌਣ ਬੈਕਫੁੱਟ ਤੇ? ਮਲ ਸਿੰਘ ਮਾਲੀ, ਤੁਸੀਂ ਆਪਣੀ ਗੱਲ ਪੂਰੀ ਕਰ ਲਓ। ਮੈਂ ਗੱਲ ਇਹ ਕਹਿ ਰਿਹਾ ਸੀ ਜੀ, ਤੁਸੀਂ ਇਹ ਦੇਖੋ ਵੀ ਦੋਹਾਂ ਦੇਸ਼ਾਂ ਦੇ ਵਿੱਚ ਸਮੱਸਿਆਵਾਂ ਹੈਗੀਆਂ ਨੇ, ਜੈਨੂਅਨ ਸਮੱਸਿਆਵਾਂ ਹੈਗੀਆਂ ਨੇ, ਪਰ ਇਹ ਸਾਰੇ ਕਾਸੀ ਦੀ ਕੀਮਤ ਪੰਜਾਬ ਤੋਂ ਕਿਉਂ ਵਸੂਲੀ ਜਾ ਰਹੀ ਆ? ਬੰਬੇ ਹਮਲਾ ਹੋਇਆ ਨਾ ਜੀ 26/11 ਨੂੰ, ਸਮੁੰਦਰ ਰਸਤੇ ਆਏ ਨਾ ਜੀ ਵੱਡੇ ਵੱਡੇ ਬੰਦੇ, ਬਹੁਤ ਵੱਡਾ ਕਤਲੇਆਮ ਹੋਇਆ, ਇੱਕ ਦਿਨ ਵੀ ਵਪਾਰ ਬੰਦ ਹੋਇਆ ਬੰਬੇ ਤੇ ਕਰਾਚੀ ਦਾ, ਉਹ ਤੇ ਪਾਬੰਦੀਆਂ ਲੱਗੀਆਂ। ਕਿਸੇ ਨੇ ਕਿਹਾ ਬੰਬੇ ਗੱਲ ਹੁੰਦੀ ਆ, ਨਟ ਕਸੇ ਜਾਂਦੇ ਨੇ ਬਾਘੇ ਪੁਰਾਣੇ, ਇੱਥੇ ਆ ਕੇ ਵਪਾਰ ਵੀ ਘੱਟ ਕਰ ਦਿਓ ਜੀ, ਤੇ ਸਭ ਤੋਂ ਵੱਧ ਜਿੰਨੀ ਜ਼ਹਿਰੀਲੀ ਰੀਟਰੀਟ ਸੈਰੋਮਨੀ ਪੰਜਾਬ 'ਚ ਕੀਤੀ ਜਾਂਦੀ ਆ, ਹੋਰ ਕਿਤੇ ਬਾਰਡਰ 'ਤੇ ਕਿਉਂ ਨਹੀਂ ਹੁੰਦੀ ਜੀ, ਕਿਤੇ ਮੈਨੂੰ ਇਹ ਦੱਸੋ। ਇਸ ਕਰਕੇ ਜਿਹੜਾ ਜਿਹੜੀ 1947 ਦੀ ਨਹੱਕੀ ਵੰਡ ਹੋਈ ਆ ਨਾ ਜੀ, ਗੈਰ ਕੁਦਰਤੀ ਵੰਡ ਹੋਈ ਆ, ਉਹ ਵੰਡ ਮੰਨਦੇ ਨੇ ਸਾਰੇ, ਪਰ ਉਹਨੂੰ ਘਟਾਉਣ ਲਈ ਕੋਈ ਕੁਛ ਕਰਨ ਨੂੰ ਤਿਆਰ ਨਹੀਂ। ਜੇ ਲਾਂਘਾ ਖੁੱਲ੍ਹਦਾ, ਲਾਂਘਾ ਹੁਣ ਤੱਕ ਕਿਉਂ ਨਹੀਂ ਦਿੱਤਾ ਜੀ? ਪਾਕਿਸਤਾਨ ਵਾਲੇ ਇਹਨਾਂ ਨੂੰ ਜ਼ਿੰਮੇਵਾਰ ਕਹਿੰਦੇ ਨੇ, ਇਹਨਾਂ ਨੇ ਮੰਗਣਾ ਸੀ, ਇਹ ਉਹਨਾਂ ਨੂੰ ਕਹਿ ਦਿੰਦੇ ਨੇ, ਇਹ ਖੇਡ ਖੇਡਦੇ ਨੇ ਸਾਰੀ ਇਹਦੇ ਵਿੱਚ। ਪਰ ਜੇ ਆਹ ਲਾਂਘਾ ਖੁੱਲ੍ਹਦਾ, ਇਕੱਲੇ ਲਾਂਘੇ ਦੀ ਗੱਲ ਨਹੀਂ, ਉਹਨਾਂ ਨੇ ਨਾਲ ਕਿਹਾ ਵਪਾਰ ਖੁੱਲ੍ਹੂ, ਵਪਾਰ ਦਾ ਖਾਸ ਕਰਕੇ ਸਾਡੀ ਆਰਥਿਕਤਾ 'ਤੇ ਅਸਰ ਪਊਗਾ, ਪੰਜਾਬ ਦੀ 'ਤੇ ਪਊ, ਉਹਨਾਂ ਦੇ ਪਊ, ਉਹਦੇ ਨਾਲ ਦੋਹਾਂ ਦੇਸ਼ਾਂ ਦੇ ਸੰਬੰਧ ਹੋਰ ਸੁਧਰਨਗੇ। ਜੇ ਪੰਜਾਬ ਦੇ ਲੱਖਾਂ ਕਿਸਾਨਾਂ ਨੂੰ ਇਹ ਲੱਗ ਜਾਵੇ ਵੀ ਬਾਰਡਰ ਖੁੱਲ੍ਹਣ ਨਾਲ ਸਾਡੀ ਉਪਜ ਦਾ ਆਹ ਫਰਕ ਪੈ ਗਿਆ, ਸਬਜ਼ੀਆਂ ਦਾ, ਹੋਰਾਂ ਦਾ ਆਹ ਫਾਇਦਾ ਹੋ ਗਿਆ, ਆਰਥਿਕ ਹਿੱਤ ਨਾਲ ਜੁੜ ਜਾਣ ਵਪਾਰ ਨਾਲ, ਤਾਂ ਇਹ ਸਾਂਝ ਹੋਰ ਪੱਕੀ ਹੋਊ। ਪਰ ਇਹ ਸਾਂਝ ਨੂੰ ਇਹ ਅੱਗੇ ਨਹੀਂ ਵਧਾਉਣਾ ਚਾਹੁੰਦੇ, ਖਾਸ ਕਰਕੇ ਜਿਹੜੀ ਮੌਜੂਦਾ ਸਰਕਾਰ ਆ, ਕਿਉਂਕਿ ਫਿਰ ਇਹਦਾ ਜਿਹੜਾ ਹਿੰਦੂਵਾਦ ਦਾ ਉਭਾਰ ਵਾਲਾ ਪੈਂਤੜ ਆ, ਵੋਟਾਂ ਵਾਲਾ ਪੈਂਤੜ ਆ, ਉਹਦੀ ਫੂਕ ਨਿਕਲਦੀ ਆ। ਸਮੱਸਿਆ ਸਭ ਤੁਹਾਨੂੰ ਇਹ ਲੱਗਦਾ ਮਾਲੀ ਸਾਹਿਬ ਵੀ ਸਿੱਧੂ ਦੇ ਨਾਲ ਨਾਲ ਪੰਜਾਬ ਵੀ ਟਾਰਗੇਟ 'ਤੇ ਆ, ਵੀ ਇਹਦਾ ਆਰਥਿਕ ਤੌਰ 'ਤੇ ਜਿਹੜਾ ਉਧਾਰ ਹੈ ਉਹ ਨਾ ਹੋ ਸਕੇ? ਬਿਲਕੁਲ ਜੀ, ਦੇਸ਼ ਦਾ ਨਾਂ ਲਿਆ ਜਾਂਦਾ, ਕੀਮਤ ਪੰਜਾਬ ਤੋਂ ਵਸੂਲੀ ਜਾਂਦੀ ਆ, ਪਾਣੀ ਪੰਜਾਬ ਦਾ ਦੇਸ਼ ਦੇ ਨਾਂ 'ਤੇ ਵੰਡਿਆ ਜਾਂਦਾ, ਜਦੋਂ ਵੀ ਕੁਰਬਾਨੀਆਂ ਪੰਜਾਬ ਦੀਆਂ ਸਭ ਤੋਂ ਵੱਧ ਸਜ਼ਾ ਪੰਜਾਬ ਨੂੰ ਦਿੱਤੀ ਜਾਂਦੀ ਹੈ। ਠੀਕ ਹੈ, ਮਾਲ ਸਿੰਘ ਕੰਗ, ਨਿਸ਼ਾਨਾ ਤੁਹਾਡੇ 'ਤੇ ਸਾਰਾ, ਕਿਉਂਕਿ ਜੇ ਨਵਜੋਤ ਸਿੰਘ ਸਿੱਧੂ ਪਹਿਲ ਕਰਦੇ ਆ ਹੁਣ ਟਾਰਗੇਟ 'ਤੇ, ਤੁਸੀਂ ਪਹਿਲਾਂ ਲਿਆਂਦਾ ਨਵਜੋਤ ਸਿੱਧੂ ਨੂੰ, ਸਾਰਿਆਂ ਨੇ ਉਹਨੂੰ ਕਦੇ ਸਿੱਧੂ ਸਾਹਿਬ ਨੂੰ ਪਾਕਿਸਤਾਨ ਦਾ ਏਜੰਟ ਕਿਹਾ, ਕਦੇ ਤੁਹਾਡੇ ਸਹਿਯੋਗੀ ਪਾਰਟੀ ਨੇ ਉਹਨੂੰ ਗਦਾਰ ਕਿਹਾ। ਜੇ ਪੰਜਾਬ ਲਈ ਕੁਛ ਇਸ ਦੇ ਵਿੱਚ ਮਸਲਾ ਹੱਲ ਹੋ ਸਕਦਾ ਹੈ, ਲਾਹੌਰ ਦੇ ਲਾਂਘੇ ਦੀ ਗੱਲ ਕੀਤੀ ਜਾ ਰਹੀ ਹੈਗੀ ਆ, ਜੋ ਹੋਰ ਸਾਡੇ ਬਾਰਡਰ ਹੈਗੇ ਉਹਨਾਂ ਦਾ ਵਪਾਰ ਮਜ਼ਬੂਤ ਹੋਵੇਗਾ, ਫਿਰ ਨਵਜੋਤ ਸਿੰਘ ਸਿੱਧੂ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ? ਪੰਜਾਬ ਟਾਰਗੇਟ 'ਤੇ ਕਰੋ ਨਾ ਕਿ ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਨੰਬਰ ਵਨ ਬਣਾਉਣਾ, ਜਿਵੇਂ ਪੰਜਾਬ ਪਹਿਲਾਂ ਹੈਗਾ ਸੀਗਾ। ਇੱਕ ਗੱਲ ਤਾਂ ਬੜੀ ਮਾਲੀ ਸਾਹਿਬ ਦੀ ਜਾਇਜ਼ ਹੈ ਵੀ ਪੰਜਾਬ ਨਾਲ ਵਿਤਕਰਾ ਤਾਂ ਪਹਿਲੇ ਦਿਨ ਤੋਂ ਹੀ ਹੋ ਰਿਹਾ 1947 ਤੋਂ ਲੈ ਕੇ, ਉਹਦੇ 'ਚ ਕੋਈ ਡਿਨਾਈ ਨਹੀਂ ਕਰ ਸਕਦਾ, ਸੈਂਟਰ ਦੀਆਂ ਸਰਕਾਰਾਂ ਵੀ ਉਹਦੇ ਲਈ ਜ਼ਿੰਮੇਵਾਰ ਹੈ, ਚਾਹੇ ਕਿਸੇ ਦੀ ਹੋਵੇ, ਔਰ ਸਾਡੀ ਸਟੇਟ ਦੀ ਲੀਡਰਸ਼ਿਪ ਵੀ ਡਾਇਰੈਕਟ ਇਨਡਾਇਰੈਕਟ ਉਹਦੇ ਲਈ ਜ਼ਿੰਮੇਵਾਰ ਹੈ, ਇੱਕ ਗੱਲ। ਦੂਜੀ ਗੱਲ, ਸਿੱਧੂ ਸਾਹਿਬ ਬਾਰੇ ਜਿਹੜੀ ਸ਼ਬਦਾਵਲੀ ਵਰਤੀ ਗਈ, ਮੈਂ ਪਹਿਲਾਂ ਵੀ ਕਿਹਾ ਉਹ ਸ਼ਬਦਾਵਲੀ ਤੋਂ ਬਚਣਾ ਚਾਹੀਦਾ ਸੀ, ਚਾਹੇ ਉਹ ਕਿਸੇ ਵੀ ਪਾਰਟੀ ਦੇ ਲੀਡਰ ਹੋਣ, ਮੈਨੂੰ ਲੱਗਦਾ ਵੀ ਇਸ ਹੱਦ ਤੱਕ ਸ਼ਬਦਾਵਲੀ ਦਾ ਜਿਹੜੀ ਗਿਰਾਵਟ ਹੈ ਉਹ ਨਹੀਂ ਹੋਣੀ ਚਾਹੀਦੀ। ਤੀਸਰੀ ਗੱਲ, ਜੇ ਲਾਂਘਾ ਖੁੱਲ੍ਹ ਰਿਹਾ, ਅਲਟੀਮੇਟਲੀ ਦੋਨਾਂ ਸਰਕਾਰਾਂ ਦਾ ਫੈਸਲਾ ਹੈ ਅਤੇ ਭਾਰਤ ਦੀ ਸਰਕਾਰ ਨੇ ਹੀ ਫੈਸਲਾ ਕੀਤਾ ਹੈ, ਇਹਨੂੰ ਵੀ ਅਸੀਂ ਡਿਨਾਈ ਨਹੀਂ ਨਾ ਕਰ ਸਕਦੇ। ਮੌਜੂਦਾ ਜਿਹੜੀ ਸਰਕਾਰ ਹੈ ਉਹਨੇ ਪਾਕਿਸਤਾਨ ਨਾਲ ਇਹਨੂੰ ਟਾਈ ਅਪ ਕਰਕੇ ਕਿਸ ਜਿਸ ਤਰੀਕੇ ਨਾਲ, ਚਲੋ ਕ੍ਰੈਡਿਟ
ਉਹਨੂੰ ਮੈਂ ਪਹਿਲਾਂ ਵੀ ਤੁਹਾਡੇ ਚੈਨਲ ਤੇ ਮੰਨ ਚੁੱਕਿਆ ਤੁਸੀਂ ਪਾਰਟ ਆਪਦੀ ਪਾਰਟੀ ਦੇ ਕੱਲੇ ਸਪੋਕਸਪਰਸਨ ਹੋ ਨਹੀਂ ਨਹੀਂ ਸਪੋਕਸਪਰਸਨ ਜਿਹੜੇ ਗੱਲ ਹੈ ਗੱਲ ਨਹੀਂ ਦੇਖੋ ਮੈਂ ਤੇ ਇਹ ਵੀ ਕਹਿ ਰਿਹਾ ਗੱਲ ਇਹ ਆ ਵੀ ਅਲਟੀਮੇਟਲੀ ਦੋਨਾਂ ਸਰਕਾਰਾਂ ਨੇ ਫੈਸਲਾ ਲਿਆ ਨਾ ਉਹ ਸਰਕਾਰਾਂ ਨੂੰ ਵੀ ਕਿਤੇ ਨਾ ਕਿਤੇ ਆਪਾਂ ਡਿਨਾਈ ਉਹ ਜਿਹੜਾ ਫੈਸਲੇ ਨੂੰ ਨਹੀਂ ਕਰ ਸਕਦੇ ਇਸ ਤਰੀਕੇ ਨਾਲ ਉਹਨੂੰ ਕ੍ਰਿਟੀਸਾਈਜ਼ ਨਹੀਂ ਕਰ ਸਕਦੇ ਅਲਟੀਮੇਟਲੀ ਮੈਨੂੰ ਲੱਗਦਾ ਵੀ ਮੌਜੂਦਾ ਭਾਰਤ ਦੀ ਸਰਕਾਰ ਨੇ ਕਦੋਂ ਦੀ ਜੋ ਡਿਮਾਂਡ ਹੈ ਇਹ ਲਾਂਘਾ ਖੋਲਣ ਦੀ ਕਿੰਨੀਆਂ ਕਿੰਨੇ ਸਾਰੇ ਉਦਾਹਰਣ ਪੇਸ਼ ਹੋਏ ਅਸੈਂਬਲੀਆਂ 'ਚ ਪ੍ਰਸਤਾਵ ਪੇਸ਼ ਹੋਏ ਮਨਮੋਹਨ ਸਿੰਘ ਹੋਣਾ ਦੇ ਸਰਕਾਰ ਦੇ ਟਾਈਮ ਦਾ 1908 ਦਾ ਵੀ ਜ਼ਿਕਰ ਆਇਆ ਔਰ ਬਾਦਲ ਸਾਹਿਬ ਦੀ ਅਸੈਂਬਲੀ 'ਚੋਂ ਵੀ ਪ੍ਰਸਤਾਵ ਜਿਹੜਾ ਹੈਗਾ ਹੈ ਪਾਸ ਕਰਕੇ ਭੇਜਿਆ ਗਿਆ ਵਡਾਲਾ ਸਾਹਿਬ ਦੀਆਂ ਅਰਦਾਸਾਂ ਸਾਰਾ ਕੁਛ ਮੈਂ ਕਹਿੰਦਾ ਹੈ ਵੀ ਦੇਰ ਆਏ ਦਰੁਸਤ ਆਏ ਕੋਈ ਨਾ ਕੋਈ ਭਾਰਤ ਦੀ ਸਰਕਾਰ ਨੇ ਪਹਿਲ 'ਤੇ ਇੱਕ ਚੰਗੀ ਕੀਤੀ ਹੈ ਵਿਨਰ ਜੀ ਗੋਲਡੀ ਜੀ ਤੁਹਾਨੂੰ ਨਵਜੋਤ ਸਿੰਘ ਸਿੱਧੂ ਇਸ ਲਈ ਚੰਗੇ ਨਹੀਂ ਲੱਗਦੇ ਕਿਉਂਕਿ ਉਹ ਬਾਦਲ ਪਰਿਵਾਰ 'ਤੇ ਅਟੈਕ ਕਰਦੇ ਨਵਜੋਤ ਸਿੰਘ ਸਿੱਧੂ ਚੰਗੇ ਨਹੀਂ ਜੀ ਨਵਜੋਤ ਸਿੰਘ ਸਿੱਧੂ ਦਾ ਮੈਂ ਤਾਂ ਇੱਕ ਗੱਲ ਇੱਕ ਛੋਟੀ ਜਿਹੀ ਗੱਲ ਇੱਥੇ ਕਹਿਣੀ ਚਾਹੁੰਦਾ ਸਰਕਾਰ ਦੀ ਕਾਰਵਾਈ ਦੇ ਵਿੱਚ ਹਲੇ ਤੱਕ ਸਰਕਾਰ ਦੀ ਸਪੋਰਟਸ ਪਾਲਿਸੀ ਨਹੀਂ ਬਣੀ ਇੱਕ ਸਿਰਫ ਐਗਜ਼ਾਮਪਲ ਦਿੱਤੀ ਹੈ ਇੱਥੇ ਸਾਨੂੰ ਚੰਗੇ ਲਾਂ ਚੰਗੇ ਮੈਂ ਪਹਿਲਾਂ ਵੀ ਕਿਹਾ ਲੜਾਈ ਵਿਚਾਰਾਂ ਦੀ ਹੈ ਉਹ ਰਾਣਾ ਸੋਢੀ ਮਿਨਿਸਟਰਾਂ ਦੀ ਸਪੋਰਟਸ ਪਾਲਿਸੀ ਲੈ ਕੇ ਆਇਆ ਹੈ ਮੈਂ ਅਪਡੇਟ ਕਰੋ ਨਾ ਮੈਂ ਅਪਡੇਟ ਕਰ ਕੀ ਗੱਲ ਕਰਦਾ ਜੀ ਮੈਂ ਉਸੇ ਦੀ ਕਹਿਣਾ ਉਸ ਤੋਂ ਬਾਅਦ ਜਿਹੜੀ ਸਭ ਤੋਂ ਵੱਡਾ ਤੁਸੀਂ ਤਾਂ ਇਨਾਮ ਹੀ ਨਹੀਂ ਦਿੱਤੇ ਸੀ ਉਹਨਾਂ ਨੂੰ ਕਿੰਨੇ ਸਾਲ ਤੁਹਾਨੂੰ ਪਤਾ ਫਿਰ ਜੇ ਤੁਸੀਂ ਸਪੋਰਟਸ ਦੀ ਗੱਲ ਕਰਨੀ ਮੈਂ ਸਪੋਰਟਸ ਵਾਲੇ ਪਾਸੇ ਵੀ ਆ ਜਾਊਂਗਾ ਹਾਂ ਜੀ ਹਾਂ ਮਹਾਰਨ ਰਣਜੀਤ ਸਿੰਘ ਅਵਾਰਡ ਵੀ ਤੁਹਾਡੇ ਬੜੇ ਪੁਰਾਣੇ ਪੈਂਡਿੰਗ ਪਏ ਹੋਏ ਆ ਨਹੀਂ ਅਸੀਂ ਤਾਂ ਜਿਹੜਾ ਕੁਝ ਕੀਤਾ ਉਹ ਤੇ ਆਪਾਂ ਡਿਸਕਸ ਕਰ ਲਾਂਗੇ ਸਾਡੀ ਸਪੋਰਟਸ ਮਿਨਿਸਟਰੀ ਸੰਦੀਪ ਸਿੰਘ ਬਾਦਲ ਹੋਰ ਕੋਲੇ ਸੀਗਾ ਅਸੀਂ ਜੋ ਕੀਤਾ ਸਪੋਰਟਸ ਉਹ ਸਭ ਨੂੰ ਪਤਾ ਹੈ ਇਸ ਗੱਲ ਦਾ ਸਾਨੂੰ ਦੱਸਣ ਦੀ ਉਹ ਨਹੀਂ ਹੈ ਪਰ ਮੈਂ ਇੱਥੇ ਗੱਲ ਕਰਨੀ ਚਾਹੁੰਦਾ ਅਸੀਂ ਕੋਈ ਨਿੱਜੀ ਵਿਰੋਧ ਜਾਂ ਅਸੀਂ ਕਹੀ ਕਿ ਸਿੱਧੂ ਦਾ ਕੋਈ ਵਿਰੋਧ ਹੈ ਸਿੱਧੂ ਦਾ ਵਿਰੋਧ ਇਸ ਗੱਲ ਦਾ ਨਹੀਂ ਹੈ ਸਿੱਧੂ ਦਾ ਵਿਰੋਧ ਜਨਤਕ ਤੌਰ ਤੇ ਜਿਹੜੀ ਪਾਰਟੀ ਲੈਵਲ ਤੇ ਜਿਹੜਾ ਬੰਦਾ ਜਿਹਨੇ ਕੋਈ ਕੰਮ ਹੀ ਨਹੀਂ ਕਰਨਾ ਸਿਰਫ ਬੋਲਣਾ ਤੇ ਬੋਲਣਾ ਤੇ ਬੋਲਣਾ ਤੇ ਸਾਨੂੰ ਭੰਡਣਾ ਹੋਰ ਕੋਈ ਕੰਮ ਨਹੀਂ ਉਹਦਾ ਸਰਕਾਰਾਂ ਦਾ ਰੋਲ ਹੈਗਾ ਪਰ ਮੈਨ ਆਫ ਦਾ ਮੈਚ ਸਿੱਧੂ ਨੂੰ ਦਿੱਤਾ ਜਾ ਸਕਦਾ ਕ੍ਰੈਡਿਟ ਤੁਹਾਡੇ ਤੋਂ ਪਹਿਲਾਂ ਕੀ ਕਿਹਾ ਤੁਸੀਂ ਮੇਰੀ ਗੱਲ ਕੀ ਮੈਂ ਕੀ ਕਿਹਾ ਸਿੱਧੂ ਵਨ ਆਫ ਦੈਮ ਮੈਂ ਕੀ ਬੋਲਿਆ ਉਹ ਸਿੱਧੂ ਨੂੰ ਕ੍ਰੈਡਿਟ ਹੈ ਕਿ ਨਹੀਂ ਹੈ ਉਹ ਵੀ ਸਿੱਧੂ ਵੀ ਵਿੱਚ ਹੈ ਮੈਂ ਇਹ ਨਹੀਂ ਕਿਹਾ ਕਿ ਸਿੱਧੂ ਮੈਂ ਸਿਰਫ ਉਸ ਗੱਲ ਤੇ ਕਿੰਤੂ ਪ੍ਰੰਤੂ ਕਰਦਾ ਕਿ ਜਦੋਂ ਸਾਰੇ ਕਹਿੰਦੇ ਕੱਲਾ ਸਿੱਧੂ ਕਰ ਗਿਆ ਸਾਰਾ ਕੁਝ ਮੈਂ ਨਹੀਂ ਕਿਹਾ ਸਿੱਧੂ ਮੈਂ ਦਾ ਪਾਰਟ ਹੈ ਤੁਹਾਡੀ ਗੱਲ ਹੋਰ ਕਰ ਦਿੰਦਾ ਮੈਂ ਇਹ ਗੱਲ ਮੈਂ ਵੈਲਕਮ ਹੋਰ ਕਰੂੰਗਾ ਜੇ ਤੁਸੀਂ ਗਦਾਰ ਸ਼ਬਦ ਵਾਪਸ ਲੈ ਲਓ ਨਹੀਂ ਗਦਾਰ ਤੁਸੀਂ ਸਪੈਸੀਫਿਕ ਉਸ ਮੁੱਦੇ ਤੇ ਗਦਾਰ ਕਿਹਾ ਸੀ ਜਾਨੂ ਉਸ ਸਿੱਧੂ ਨੂੰ ਨਹੀਂ ਉਹ ਤਾਂ ਇਹਨਾਂ ਦੀ ਪਾਰਟੀ ਦੇ ਬੰਦੇ ਕਹੀ ਜਾਂਦੇ ਨੇ ਸਾਡੇ ਕਹਿਣ ਨਾਲ ਕੀ ਪਹਿਲਾਂ ਇਹਨਾਂ ਦੀ ਪਾਰਟੀ ਵਾਲੇ ਤੋਂ ਵਾਪਸ ਕਰਾ ਦਿਓ ਤੁਸੀਂ ਇਹਨਾਂ ਦੀ ਪਾਰਟੀ ਤੋਂ ਵਾਪਸ ਕਰਾ ਦਿਓ ਸਾਡੇ ਤੇ ਛੱਡੋ ਮੈਂ ਸਿਰਫ ਇੱਥੇ ਗੱਲ ਜਿਹੜੀ ਇੱਕ ਜੈਸਚਰ ਹੁੰਦਾ ਤੁਸੀਂ ਇਹਨਾਂ ਨੇ ਬਿਆਨ ਦਿੱਤਾ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਬਿਆਨ ਤੁਸੀਂ ਚਲਾ ਰਹੇ ਹੋ ਆਪਦੇ ਟੀਵੀ ਤੇ ਉਹ ਬਿਆਨ ਦਾ ਤੁਸੀਂ ਜੈਸਚਰ ਦੇਖ ਲਓ ਵੀ ਕੀ ਕਿਵੇਂ ਬੋਲਿਆ ਗਿਆ ਕਿਸ ਤਰੀਕੇ ਨਾਲ ਬੋਲਿਆ ਕਿਸ ਤਰੀਕੇ ਫਿਰ ਉਹਨਾਂ ਦੇ ਘਰ ਦੀ ਬੀਬੀ ਨੇ ਕਿਵੇਂ ਕਿਹਾ ਕਿ ਸਾਡਾ ਕੀ ਹੈ ਕੈਪਟਨ ਕੌਣ ਹੈ ਕੀ ਅਸੀਂ ਸੀਐਮ ਦੇ ਥੱਲੇ ਨਹੀਂ ਹੈ ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਜਦੋਂ ਬੋਲਦੇ ਨੇ ਬਿਨਾਂ ਬੋਲੇ ਗੱਲ ਕਰਦੇ ਨੇ ਬਿਨਾਂ ਤੋਲੇ ਗੱਲ ਕਰਦੇ ਨੇ ਸੋ ਮਸਲੇ ਗੁਰਿੰਦਰ ਮਿੱਤਲ ਨਵਜੋਤ ਸਿੰਘ ਸਿੱਧੂ ਨੇ ਬਾਅਦ 'ਚ ਪ੍ਰਤੀਕਰਮ ਕਿਉਂ ਦਿੱਤਾ ਮੈਂ ਆਪੇ ਮਸਲਾ ਸੁਲਝਾ ਲੂੰਗਾ ਨਹੀਂ ਦੇਖੋ ਨਵਜੋਤ ਕੌਰ ਸਿੱਧੂ ਦੇ ਬਿਆਨ ਵੀ ਬਦਲ ਗਏ ਆ ਪਹਿਲਾਂ ਨਾਲੋਂ ਦੇਖੋ ਗੱਲ ਇਹ ਨਹੀਂ ਪਾਰਟੀਆਂ ਦੇ ਵਿੱਚ ਡਿਸਿਪਲਿਨ ਹੈ ਜਦੋਂ ਥੋੜ੍ਹਾ ਹਾ ਹੋਲਾ ਹੋਇਆ ਉਹਨੂੰ ਲੱਗਿਆ ਕਿ ਮੇਰਾ ਵਿਰੋਧ ਮੈਂ ਕੁਛ ਗਲਤ ਕਹਿ ਗਿਆ ਤਾਂ ਉਹਨਾਂ ਨੇ ਗੱਲ ਉਸ ਚੀਜ਼ ਨੂੰ ਸੌਟ ਆਊਟ ਕਰਨ ਦੀ ਵੀ ਕੋਸ਼ਿਸ਼ ਕੀਤੀ ਆ ਉਹਨਾਂ ਨੇ ਕਹਿਤਾ ਕਿ ਮੈਂ ਆਪੇ ਮਸਲਾ ਸੁਲਝਾ ਲੂੰਗਾ ਉਹਨਾਂ ਨੇ ਵੀ ਕਿਤੇ ਭਾਂਪ ਲਿਆ ਕਿ ਕੁਛ ਜਾਂ ਤਾਂ ਉਹ ਕਾਹਲੀ 'ਚ ਜਲਦਬਾਜ਼ੀ 'ਚ ਕੁਛ ਕਿਹਾ ਜਾ ਕਹਿ ਗਿਆ ਕਿ ਜਿਹੜਾ ਪੂਰੀ ਕਾਂਗਰਸ ਦੇ ਵਿੱਚ ਪੰਜਾਬ ਦੇ ਵਿੱਚ ਨਹੀਂ ਮਤਲਬ ਉਹਨਾਂ ਦੀ ਪਰਸਨੈਲਿਟੀ ਨੂੰ ਸੂਟ ਕੀਤਾ ਮਤਲਬ ਉਹਨਾਂ ਤੋਂ ਨਹੀਂ ਤਵੱਕੋਂ ਕੀਤੀ ਜਾਂਦੀ ਸੀ ਕਿ ਉਹ ਕੁਛ ਕਹਿਣ ਪਰ ਜਿਹੜੀ ਗੱਲ ਜਿਹੜੀ ਤੁਸੀਂ ਲਾਂਘੇ ਵਾਲੀ ਗੱਲ ਕਰੀ ਮੈਂ ਇੱਕ ਗੱਲ ਕਰਨੀ ਚਾਹਾਂਗਾ ਲਾਂਘਾ ਜਿਹੜਾ ਤੁਸੀਂ ਪ੍ਰੈਸ ਰਿਲੀਜ਼ ਦੀ ਵੀ ਗੱਲ ਕੀਤੀ ਚਾਹੇ ਉਹ ਮਤੇ ਦੀ ਗੱਲ ਕੀਤੀ ਇਹ ਤਾਂ ਹੈਗੀ ਕਾਗਜ਼ੀ ਕਾਰਵਾਈ ਇਹ ਸਰਕਾਰ ਜਿਹੜਾ ਕੁਛ ਮਰਜ਼ੀ ਕਰੀ ਜਾਵੇ ਪਰ ਜੋ ਗਰਾਊਂਡ ਤੇ ਵਾਪਰਿਆ ਉਹਦੇ ਨਾਲ ਜਿਹੜਾ ਨੇਕ ਡਾਈ ਨਾਲ ਨਜ਼ਰ ਆਉਂਦਾ ਪੰਜਾਬ ਦੇ ਲੋਕ ਕਿਹਨੂੰ ਕ੍ਰੈਡਿਟ ਦੇ ਰਹੇ ਨੇ ਪੰਜਾਬ ਦੀ ਜਨਤਾ ਅੱਜ ਤੁਸੀਂ ਦੇਖੋ ਚਾਹੇ ਸੋਸ਼ਲ ਮੀਡੀਆ ਦਾ ਕੋਈ ਵੀ ਪਲੇਟਫਾਰਮ ਆ ਚਾਹੇ ਪੰਜਾਬ ਦੇ ਵਿੱਚ ਤੁਸੀਂ ਗੱਲ ਚਲਾ ਕੇ ਦੇਖ ਲਓ ਤੁਸੀਂ ਮੀਡੀਆ ਨਾਲ ਸੰਬੰਧਿਤ ਹੋ ਤੁਹਾਨੂੰ ਜ਼ਿਆਦਾ ਪਤਾ ਪੰਜਾਬ ਦੇ ਲੋਕ ਇਸ ਚੀਜ਼ ਦਾ ਕ੍ਰੈਡਿਟ ਨਵਜੋਤ ਸਿੰਘ ਸਿੱਧੂ ਨੂੰ ਦੇ ਰਹੇ ਨੇ ਪਰ ਮੀਡੀਆ ਦਾ ਸੀਟਾ ਤਾਂ ਮੈਨੂੰ ਨਹੀਂ ਨਹੀਂ ਤੁਸੀਂ ਪੰਜਾਬ ਮੈਂ ਲੋਕਾਂ ਦੀ ਗੱਲ ਕਰ ਰਿਹਾ ਪੰਜਾਬ ਲੋਕ ਹੀ ਦਿੰਦੇ ਸੀ ਤੁਸੀਂ ਜਿਹਨੂੰ ਮਰਜ਼ੀ ਗੱਲ ਕਰਕੇ ਦੇਖ ਲਓ ਅੱਜ ਤੱਕ ਨਵਜੋਤ ਸਿੰਘ ਸਿੱਧੂ ਦਾ ਕੱਦ ਇਹਦੇ ਨਾਲ ਵਧਿਆ ਇਹ ਕੱਦ ਵਧਣ ਕਰਕੇ ਹੀ ਇਹ ਰੌਲਾ ਪਿਆ ਜਿਹੜਾ ਕਿ ਉਹਦਾ ਵਿਰੋਧ ਹੋ ਰਿਹਾ ਜਿਹੜੇ ਦੂਸਰੇ ਮਿਨਿਸਟਰ ਨੇ ਤੁਸੀਂ ਢਿੱਡ ਪੀੜ ਦੀ ਗੱਲ ਕੀਤੀ ਆ ਢਿੱਡ ਪੀੜ ਅੱਜ ਕੈਪਟਨ ਅਮਰਿੰਦਰ ਸਿੰਘ ਸਮੇਤ ਸਾਰੇ ਉਹ ਲੋਕਾਂ ਨੂੰ ਹੋ ਰਹੀ ਆ ਸਾਰੇ ਮੰਤਰੀਆਂ ਨੂੰ ਜਿਹੜੇ ਨਵਜੋਤ ਸਿੰਘ ਸਿੱਧੂ ਦਾ ਅਸਤੀਫਾ ਮੰਗ ਰਹੇ ਨੇ ਜਿਹੜੇ ਨਵਜੋਤ ਸਿੰਘ ਸਿੱਧੂ ਦਾ ਅਸਤੀਫਾ ਮੰਗ ਰਹੇ ਨੇ ਇਹ ਗੱਲ ਕਹਿਣਾ ਨਹੀਂ ਤੁਹਾਡਾ ਸਵਾਲ ਮੈਂ ਲੈ ਲਵਾਂ ਕਾਂਗਰਸ ਤੋਂ ਨਹੀਂ ਮੈਂ ਇੱਕ ਮਿੰਟ ਬਾਅਦ ਜਿਹੜੀ ਗੱਲ ਇੱਕ ਹੋਰ ਹੈ ਕੈਪਟਨ ਅਮਰਿੰਦਰ ਸਿੰਘ ਨੇ ਕਹੀ ਸੀ ਅੱਜ ਉਹ ਕੈਪਟਨ ਅਮਰਿੰਦਰ ਸਿੰਘ ਨੇ ਬਿਆਨ ਕੀਤਾ ਭਾਜਪਾ ਦੀ ਉਹਨਾਂ ਨੇ ਬੋਲੀ ਬੋਲੀ ਕਿ ਪਾਕਿਸਤਾਨ ਅੱਤਵਾਦ ਫੈਲਾ ਰਿਹਾ ਪਾਕਿਸਤਾਨ ਨਹੀਂ ਜਾਣਾ ਚਾਹੀਦਾ ਜਦੋਂ 2010
ਉਹ ਕਿਉਂ ਨਹੀਂ ਵਿਦਡਰਾ ਕਰ ਰਹੇ? ਪਾਕਿਸਤਾਨ ਦਾ ਸਭ ਤੋਂ ਵਿਦਡਰਾ ਕਰ ਚੁੱਕਿਆ। ਅੱਜ ਕਾਂਗਰਸ ਨੇ ਦਰਜਾ ਦਿੱਤਾ ਸੀ ਉਹ ਮੋਸਟ ਫੇਵਰਡ ਨੇਸ਼ਨ ਦਾ ਪਾਕਿਸਤਾਨ ਨੂੰ। ਬੀਜੇਪੀ ਦੀ ਸਰਕਾਰ 4.5 ਸਾਲ ਹੋ ਗਏ, ਨਰਿੰਦਰ ਮੋਦੀ ਵਾਰ ਵਾਰ ਰੌਲਾ ਪਾਉਂਦੇ ਨੇ ਕਿ ਅਸੀਂ ਬਹੁਤ ਵੱਡੇ ਦੇਸ਼ ਭਗਤ ਹਾਂ, ਕਿਉਂ ਨਹੀਂ ਵਿਦਡਰਾ ਕਰਦੇ ਤੁਸੀਂ? ਮੋਸਟ ਫੇਵਰਡ ਨੇਸ਼ਨ ਦਾ ਦਰਜਾ ਵਿਦਡਰਾ ਕਰੋ। ਅੱਜ ਬੀਬੀ ਹਰਸਿਮਰਤ ਕੌਰ ਉਸ ਵੇਲੇ ਗਰਾਰ ਕਹਿੰਦੇ ਸੀ, ਕੀ ਕਹਿੰਦੇ ਸੀ ਸਿੱਧੂ ਨੇ? ਦੇਖੋ ਡਿਪਲੋਮੈਟਿਕ ਚੈਨਲਸ ਨੇ ਦੋਹਾਂ ਸਰਕਾਰਾਂ ਦਾ ਇਹਦੇ 'ਚ ਰੋਲਾ ਲਾਂਘਾ ਖੋਲਣ ਦੇ ਵਿੱਚ, ਪਰ ਜਿਸ ਬੰਦੇ ਨੇ ਇਨੀਸ਼ੀਏਟਿਵ ਲਿਆ, ਜਿਸ ਬੰਦੇ ਨੇ ਪਹਿਲ ਕੀਤੀ, ਉਸ ਬੰਦੇ ਨੂੰ ਇਸਦਾ ਕ੍ਰੈਡਿਟ ਜ਼ਰੂਰ ਜਾਣਾ ਚਾਹੀਦਾ। ਉਹ ਹੈਗੇ ਨੇ ਸ਼ਖਸ ਨਵਜੋਤ ਸਿੰਘ ਸਿੱਧੂ। ਪਰ ਮੈਨੂੰ ਹੈਰਾਨੀ ਇਸ ਗੱਲ ਦੀ ਹੋ ਰਹੀ ਆ ਕਿ ਅਕਾਲੀ ਦਲ ਆਪਣੇ ਲੀਡਰ ਕੁਲਦੀਪ ਸਿੰਘ ਬਡਾਲਾ ਸਾਹਿਬ ਨੂੰ, ਜਿਨ੍ਹਾਂ ਨੇ 208 ਅਰਦਾਸਾਂ ਕੀਤੀਆਂ ਅਤੇ ਉਹਨਾਂ ਦੇ ਬੇਟੇ ਨੇ 6 ਅਰਦਾਸਾਂ ਕੀਤੀਆਂ, ਅੱਜ ਅਖਬਾਰ ਦੇ ਪੰਜਾਬੀ ਟ੍ਰਿਬਿਊਨ ਸਟੋਰੀ ਲੱਗੀ ਹੋਈ ਹੈ ਪੂਰੀ। ਉਹਨਾਂ ਨੂੰ ਕ੍ਰੈਡਿਟ ਕਿਉਂ ਨਹੀਂ ਦੇਣਾ ਚਾਹੁੰਦਾ? ਤੇ ਕਾਂਗਰਸ ਆਪਣੇ ਨਵਜੋਤ ਸਿੰਘ, ਇਸ ਕਰਕੇ ਕਿ ਇਹਨਾਂ ਦੀ ਆਪਣੀ ਕੁਰਸੀ ਜਿਹੜੀ ਹਿਲਦੀ ਨਜ਼ਰ ਆਉਂਦੀ, ਇਹਨਾਂ ਨੂੰ ਅੰਦਰੋਂ ਨਹੀਂ ਖੜਦਾ। ਸੱਚੀ ਗੱਲ ਕਰ, ਸਾਡੀ ਜਿਹੜੀ ਪਾਰਟੀ ਹੈਗੀ ਆ ਜੀ, ਸਾਡੀ ਪਾਰਟੀ ਬਹੁਤ ਵੱਡੀ ਪਾਰਟੀ ਹੈਗੀ ਹੈ। ਇਹਦੇ ਵਿੱਚ ਹਰ ਤਰ੍ਹਾਂ ਦਾ ਜਿਹੜਾ ਹੈਗਾ ਵਿਚਾਰਾਂ ਹੈਗੀਆਂ ਨੇ, ਅੰਦਰੂਨੀ ਵਿਚਾਰਾਂ ਵੀ ਹੁੰਦੇ ਨੇ, ਵਿਰੋਧਾਭਾਸ ਵੀ ਹੁੰਦੇ ਨੇ, ਕਿਤੇ ਨਾ ਕਿਤੇ ਇਹ ਹੋਣੇ ਵੀ ਚਾਹੀਦੇ ਨੇ ਪਾਰਟੀ ਦੇ ਵਿੱਚ, ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ। ਪਰ ਜੋ ਇਹ ਮੇਰੇ ਬਾਕੀ ਮੇਰੇ ਸਾਰੀਆਂ ਪਾਰਟੀ ਦੇ ਭਰਾਵਾਂ ਨੂੰ ਜਿਹੜੀ ਚਿੰਤਾ ਹੋ ਰਹੀ ਸਾਡੀ ਪਾਰਟੀ ਬਾਰੇ, ਮੈਂ ਚਿੰਤਾ ਦੇ ਇਹਨਾਂ ਦਾ ਧੰਨਵਾਦ ਕਰਦਾ। ਲੇਕਿਨ ਇਹ ਜਿਹੜੀ ਹੈਗੀ ਹੈ, ਸਾਨੂੰ ਅਸੀਂ ਆਪਣੇ ਜਿਹੜੀ ਪਾਰਟੀ ਦੇ ਲੈਵਲ 'ਤੇ ਜੋ ਵੀ ਹੈਗੀ ਹੈ ਮਾੜੀ ਮੋਟੀ ਕਿਤੇ ਜਿਹੜੀ ਗਲਤ ਫਹਿਮੀ ਹੋ ਜਾਂਦੇ ਨੇ, ਉਹ ਸਾਰੇ ਬਿਆਨ ਪਹਿਲੇ ਆ ਚੁੱਕੇ ਨੇ। ਹੁਣ ਤੁਸੀਂ ਆ ਕੇ ਮੰਨੇ ਤਾਂ ਸਹੀ ਨਾ, ਪਹਿਲਾਂ ਤੁਸੀਂ ਕਿਹਾ ਕੁਝ ਹੈ ਹੀ ਨਹੀਂ ਗਾ ਮੀਡੀਆ ਬਣਾ ਲੈ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਹਾਈ ਦਾ ਮਤਲਬ ਇਹ ਹੈਗਾ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਕਿਸੇ ਨੂੰ ਵਰਗੇ ਬੰਦਿਆਂ ਚ ਕੋਈ ਇਹ ਮਸਲਾ ਨਹੀਂ ਹੈਗਾ। ਬਾਜਵਾ ਤੁਹਾਡਾ ਨਹੀਂ ਹੈਗਾ, ਸਿੱਧੂ ਸਾਹਿਬ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਮੇਰਾ ਤੇ ਕੈਪਟਨ ਸਾਹਿਬ ਦਾ ਜੋ ਮੇਰੇ ਪਿਤਾ ਸਮਾਨ ਨੇ ਉਹਨਾਂ ਦੇ ਵਿੱਚ ਜੋ ਗੱਲਬਾਤ ਉਹ ਤਾਂ ਉਦੋਂ ਵੀ ਉਹਨਾਂ ਨੇ ਕਿਹਾ ਸੀ, ਇਹ ਗੱਲ ਕਹਿ ਕੇ ਇਹ ਗੱਲ ਕਹਿ ਕੇ ਵੀ ਉਹਨਾਂ ਨੇ ਉਹ ਗੱਲ ਕਹੀ ਸੀਗੀ, ਨਵਾਂ ਕੁਝ ਨਹੀਂ ਕੀਤਾ। ਅੱਛਾ ਸਰਦਾਰ ਸਾਹਿਬ, ਮਨਪ੍ਰੀਤ ਬਾਦਲ ਕਿਉਂ ਚੁੱਪ ਨੇ? ਮਨਪ੍ਰੀਤ ਬਾਦਲ ਰਾਹੁਲ ਗਾਂਧੀ ਨੂੰ ਕੈਪਟਨ ਮੰਨਦੇ ਨੇ, ਕੈਪਟਨ ਮੰਨਦੇ ਨੂੰ ਕੈਪਟਨ ਮੰਨਦੇ ਨੇ, ਉਹ ਕੋਈ ਚਿੰਤਾ ਮਨਪ੍ਰੀਤ ਬਾਦਲ ਸਾਹਿਬ ਕਿੱਥੇ ਨੇ ਉਹ? ਉਹ ਸਾਡਾ ਜਿਹੜਾ ਵੀ ਕੈਪਟਨ ਹੈਗਾ, ਅਸੀਂ ਕਿਹਨੂੰ ਮੰਨਦੇ ਆ? ਇਹ ਗੱਲ ਦਾ ਤੁਹਾਨੂੰ ਕੋਈ ਫਿਕਰ, ਕੋਈ ਚਿੰਤਾ ਕਰਦੀ? ਚਲੋ ਇੱਕ ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਹੈਦਰਾਬਾਦ ਤੋਂ ਰਾਜਸਥਾਨ ਤੱਕ ਸਿੱਧੂ ਕਿੰਨੇ ਬਦਲੇ? ਜਦੋਂ ਪੰਜਾਬ ਆਉਣਗੇ ਉਦੋਂ ਸਿੱਧੂ ਦਾ ਕਿਹੜਾ ਰੂਪ ਹੋਵੇਗਾ? ਸਵਾਲ ਬਹੁਤ ਮਹੱਤਵਪੂਰਨ ਹੈ। ਜੋ ਕੈਪਟਨ ਅਮਰਿੰਦਰ ਸਿੰਘ ਦਾ ਕੋਈ ਕਮੈਂਟ ਇਸ ਮੁੱਦੇ 'ਤੇ ਨਹੀਂ ਆਉਂਦਾ, ਕੈਪਟਨ ਸਾਹਿਬ ਦੀ ਟੀਮ ਬੋਲਦੀ ਹੈਗੀ ਆ ਕਿ ਉਸ ਟੀਮ ਦੇ ਵਿੱਚੋਂ ਸਿੱਧੂ ਚੋਣ ਪ੍ਰਚਾਰ ਕਰਦੇ ਨਜ਼ਰ ਆਉਂਦੇ ਆ, ਅਤੇ ਉਹ ਕਿਹੜੀ ਟੀਮ ਵਜੋਂ ਉੱਥੇ ਬਿਆਨ ਦਿੰਦੇ ਆ? ਇਸ ਬਿਆਨ ਨੂੰ ਮੀਡੀਆ ਨੇ ਕਿਸ ਤਰੀਕੇ ਨਾਲ ਦਿਖਾਇਆ? ਸਵਾਲ ਤੁਸੀਂ ਮੀਡੀਆ 'ਤੇ ਚੁੱਕ ਸਕਦੇ ਹੋ, ਪਰ ਜੋ ਕਾਂਗਰਸ ਦੇ ਸਵਾਲ ਚੁੱਕੀ ਦੇ ਆ ਤਾਂ ਉਦੋਂ ਕਾਂਗਰਸ ਇਸ ਮੁੱਦੇ 'ਤੇ ਨਿਊਜ਼ ਨੇ ਸਿੱਧੂ 'ਤੇ ਭਾਰੀ ਕਿਉਂ ਪੈਣ ਲੱਗ ਪੈਂਦੀ ਹੈ? ਬ੍ਰੇਕ ਤੋਂ ਵਾਪਸ ਆਉਂਦੇ ਹਾਂ, ਸਵਾਲ ਇਹ ਪੁੱਛਾਂਗੇ ਜ਼ਰੂਰ, ਪੰਜਾਬ 'ਚੋਂ ਸਿੱਧੂ ਦੀ ਮੁਖਾਲਫਤ ਹੋ ਰਹੀ ਹੈ, ਦਿੱਲੀ ਤੋਂ ਕੀ ਥਾਪੜਾ ਮਿਲ ਰਿਹਾ? ਬ੍ਰੇਕ ਤੋਂ ਵਾਪਸ ਆ ਰਹੇ ਕੌਣ ਕੈਪਟਨ ਵਾਲੇ ਸਿੱਧੂ ਦੇ ਸਿਆਸੀ ਬਾਂਸਰ ਨਾਲ ਕਾਂਗਰਸ ਵਿੱਚ ਕੌਣ ਬੈਕਫੁੱਟ 'ਤੇ ਆ? ਮਾਲੀ ਸਿੰਘ, ਮਾਲੀ ਸਾਹਿਬ, ਨਿਊਜ਼ ਸਿੰਘ ਸਿੱਧੂ ਜਦੋਂ ਇਹ ਗੱਲ ਕਹਿੰਦੇ ਆ ਕਿ ਮੈਨੂੰ ਕਿੰਨੇ ਲੀਡਰਾਂ ਨੇ ਸ਼ਾਬਾਸ਼ੀ ਦਿੱਤੀ ਹੈਗੀ ਆ, ਪਿੱਠ ਥਾਪੜੀ ਆ ਮੇਰੀ, ਹਰੀਸ਼ ਰਾਵਤ ਦਾ ਨਾਮ ਲਿੱਤਾ, ਸੂਰਜੇਵਾਲਾ ਸਾਹਿਬ ਦਾ ਨਾਮ ਲਿੱਤਾ, ਸ਼ਸ਼ੀ ਥਰੂਰ ਦਾ ਨਾਮ ਲਿੱਤਾ, ਮਾਲੀ ਸਾਹਿਬ ਜਦੋਂ ਇੱਥੇ ਬਿਆਨ ਹੁੰਦੇ ਆ ਤਾਂ ਕਹਿੰਦੇ ਆ ਵੀ ਸਪੀਡ ਘੱਟ ਰੱਖੋ, ਕੰਮ ਕਰੋ, ਅਤੇ ਜਦੋਂ ਨਵਜੋਤ ਕੌਰ ਸਿੱਧੂ ਬੋਲਦੇ ਆ ਉਹ ਕਹਿੰਦੇ ਕੰਮ ਕਰਨ ਦਿਓ ਸਾਨੂੰ। ਹੁਣ ਕੰਮ ਕੌਣ ਕੀ ਕਰਦਾ ਪਿਆ? ਦਿੱਲੀ ਵਾਲੇ ਕਿਹੜਾ ਕੰਮ ਕਰਦੇ ਪਏ ਅਤੇ ਪੰਜਾਬ ਵਾਲੇ ਕਿਹੜਾ ਕੰਮ ਕਰਦੇ ਪਏ? ਮੈਨੂੰ ਉਸਦਾ ਜਵਾਬ ਦੇ ਸਕਦੇ ਹੋ? ਦੇਖੋ ਦੇਖੋ ਜੀ, ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਆ, ਇਹ ਸਟਾਈਲ ਦੀ, ਸੋਚਣ ਦੀ, ਵਿਚਾਰਾਂ ਦੀ, ਕੰਮ ਕਰਨ ਦੀ, ਢੰਗ ਦੇ ਤਰੀਕਿਆਂ ਦੀ ਵਖਰੀਵੀਂ ਦੀ ਗੱਲ ਆ। ਉਹ ਹੈਗੀ ਆ ਸਿੱਧੂ ਦੇ ਵਿੱਚ, ਕੋਈ ਮੰਨੋ ਨਾ ਮੰਨੋ, ਫਿਰ ਉਹਦਾ ਲੋਕਾਂ 'ਚ ਉਹ ਜਿਹਾ ਅਸਰ ਜਾਂਦਾ। ਜਿਹੜਾ ਲੋਕਾਂ ਨੂੰ ਚੰਗਾ ਲੱਗਦਾ ਉਹ ਚੰਗਾ ਲੱਗਦਾ, ਮਾੜਾ ਲੱਗਦਾ। ਬਿਲਕੁਲ ਇਹ ਗੱਲ ਠੀਕ ਆ ਵੀ ਦੋਹਾਂ ਦੇਸ਼ਾਂ ਦੇ ਫੈਸਲੇ ਸਰਕਾਰਾਂ ਨੇ ਕਰਨੇ ਹੁੰਦੇ ਆ। ਸਿੱਧੂ ਸਾਹਿਬ ਦੇ ਸ਼ੁਰੂ ਤੋਂ ਬਿਆਨ ਲੈ ਲਓ, ਉਹਨੇ ਸੁਖਬੀਰ ਹੋਰਾਂ ਨੂੰ ਵੀ ਕਿਹਾ, ਬੀਬੀ ਹਰਸਿਮਰਤ ਕੌਰ ਨੂੰ ਵੀ ਕਿਹਾ ਵੀ ਤੁਸੀਂ ਮਾਣ ਖੱਟੋ, ਮੂਹਰੇ ਲੱਗੋ, ਮੈਂ ਤਾਂ ਪਿੱਛੇ ਜਾਣ ਨੂੰ ਤਿਆਰ ਹਾਂ। ਪਰ ਜਿਹੜਾ ਹੁਣ ਆਪਾਂ ਕਹਿੰਦੇ ਫੈਸਲੇ ਸਰਕਾਰਾਂ ਨੇ ਲੈਣੇ ਹੁੰਦੇ ਆ, ਪਰ ਸਰਕਾਰਾਂ ਨੂੰ ਲੋਕਾਂ ਦੀ ਰਾਏ ਮਜਬੂਰ ਵੀ ਕਰਦੀ ਆ ਵੀ ਇਸ ਰਾਹ ਚੱਲੋ। ਇਹੀ ਸਰਕਾਰ ਆ ਨਾ ਜਿਹੜੀ 3 ਦਿਨ ਪਹਿਲਾਂ ਕਹਿੰਦੀ ਸੀ ਵੱਡੀ ਟੈਲੀਸਕੋਪ ਲਾਵਾਂਗੇ ਉੱਥੇ, ਕੈਪਟਨ ਮਤਲਬ ਏਜੰਡਾ ਕੈਬਨਿਟ ਦੇ ਵਿੱਚ ਹੈ ਹੀ ਨਹੀਂ ਸੀ, ਅਚਾਨਕ ਏਜੰਡਾ ਆਇਆ ਕਿਉਂ? 24 ਦੀ ਗੱਲ ਸੀ, 24 ਨੂੰ ਇਹ ਸੀ। ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਸਿੱਧੂ ਦਾ ਰੋਲ ਆ ਜਿਹੜਾ ਉਹ ਓਪੀਨੀਅਨ ਮੇਕਰ ਦੇ ਤੌਰ ਤੇ ਆ। ਚਲੋ ਨਿੱਜੀ ਦੌਰੇ ਤੇ ਗਿਆ, ਉਹਨੇ ਕੋਈ ਸਰਕਾਰੀ ਬਿਆਨ ਤਾਂ ਨਹੀਂ ਦਿੱਤੇ ਜੀ, ਉਹਨੇ ਵਿਅਕਤੀਗਤ ਬਿਆਨ ਦਿੱਤੇ ਆ। ਪਰ ਉਹਦਾ ਸਟੇਟਰ ਐਡਾ ਵੱਡਾ ਕਿ ਉਹਨੇ ਪੋਲੀਟਿਕਸਾਂ ਨੂੰ, ਇੱਕ ਪੋਲੀਟਿਕਸ ਵਾਲਿਆਂ ਨੂੰ ਇੱਕ ਵਾਰ ਸਿੱਧੀ ਲਾਈਨ ਵੱਲ ਧੱਕਤਾ। ਪਹਿਲਾਂ ਸਾਰਿਆਂ ਦਾ ਪ੍ਰੈਸ਼ਰ ਅਰਦਾਸਾਂ ਨੇ ਕਰੀ ਜਾਈ ਆਪਾਂ, ਹੁਣ ਆਪਾਂ ਕਹਿੰਦੇ ਨਾ ਅਰਦਾਸਾਂ ਦਾ ਮਤਲਬ ਯੋਗਦਾਨ ਆ, ਠੀਕ ਆ, ਪਰ ਜਿਹੜੇ ਅਰਦਾਸ ਕਰਦੇ ਨੇ ਉਦੋਂ ਬਾਅਦ ਕਹਿੰਦੇ ਵੀ ਇਹ ਨੇ ਪਾਕਿਸਤਾਨ ਨੂੰ ਤਬਾਹ ਕਰ ਦਾਂਗੇ। ਮਤਲਬ ਇਹ ਇੱਕ ਪੋਲੀਟੀਕਲ ਫੈਸਲਾ, ਪੋਲੀਟਿਕਸ ਦਾ ਫੈਸਲਾ ਵੀ ਜਿਹਦੇ ਵਿੱਚ ਉਹਨਾਂ ਨੇ, ਪਾਕਿਸਤਾਨ ਨੇ ਸੋਚਿਆ ਵੀ ਉਹ ਲਾਈਨ ਨਾ ਬਦਲਣ ਦੀ ਲੋੜ ਆ, ਆਪਸੀ ਸਾਂਝ ਬਣਾਉਣ ਦੀ ਲੋੜ ਆ, ਚੋਣਾਂ
ਸੋ ਸਿੱਧੂ ਦਾ ਰੋਲ ਆ ਜਿਹੜਾ ਉਹ ਆਪਣੇ ਆਪ ਚ ਓਪੀਨੀਅਨ ਮੇਕਰ ਦਾ ਬਹੁਤ ਵੱਡਾ ਰੋਲ ਹੈ। ਠੀਕ ਹੈ ਵਿਨੇ ਜੀ ਗੋਲਡੀ, ਤੁਸੀਂ ਇਹਨੂੰ ਪੰਥ ਹਤੈਸ਼ੀ ਕਹਿੰਦੇ ਹੋ, ਤੁਸੀਂ ਕਹਿੰਦੇ ਵੀ ਕੌਮ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਹੁੰਦੀਆਂ ਤੁਸੀਂ ਤੁਸੀਂ ਉਹਨੂੰ ਅੱਗੇ ਜਾ ਕੇ ਲੜਦੇ ਹੈਗੇ, ਨਿਊ ਸਿੱਧੂ ਦਾ ਇਸ ਮਸਲੇ 'ਤੇ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਿਆਦਾ ਨੁਕਸਾਨ ਹੋਇਆ ਕਾਂਗਰਸ ਨਾਲੋਂ? ਨੁਕਸਾਨ ਕਿਸ ਚੀਜ਼ ਦਾ ਜੀ? ਸਾਨੂੰ ਕਿਸ ਚੀਜ਼, ਅਸੀਂ ਅਸੀਂ ਇਹ ਚੀਜ਼ 'ਤੇ ਤਾਂ ਅਸੀਂ ਤਾਂ ਪਹਿਲੇ ਦਿਨ ਸਵਾਗਤ ਕਰਦੇ ਹਾਂ। ਅਸੀਂ ਤਾਂ ਪਹਿਲਾਂ ਕਿਹਾ ਕਿ ਜੇ ਕੋਈ ਵੀ ਪੰਥ ਦੇ ਕਰਤਾਰਪੁਰ ਕੋਰੀਡੋਰ ਜਿਹੜਾ ਕਰਤਾਰਪੁਰ ਸਾਹਿਬ ਨੂੰ ਦਰਸ਼ਨ ਕਰਨੇ, ਇਹ ਸੰਗਤ ਦਾ ਫੈਸਲਾ, ਸੰਗਤ ਦੇ ਹੱਥ 'ਚ ਆ, ਸੰਗਤ ਦੀਆਂ ਅਰਦਾਸਾਂ ਨੇ। ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਨੁਕਸਾਨ ਫੈਸਲਾ ਇਸ ਚੀਜ਼ ਦਾ? ਅਸੀਂ ਇਹ ਫਾਇਦੇ ਨੁਕਸਾਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਇਹ ਤਾਂ ਰਾਜਨੀਤਿਕ ਵਾਲੀ ਗੱਲ, ਇਹ ਧਰਮ ਦੀ ਗੱਲ ਹੈ, ਸਾਡੇ ਸਾਰਿਆਂ ਦੀ ਆਸਥਾ ਹੈ। ਰਾਜਨੀਤੀ ਤੌਰ 'ਤੇ ਘਾਟਾ ਪਿਆ? ਨਹੀਂ, ਕਿਸ ਚੀਜ਼ ਦਾ ਘਾਟਾ ਜੀ? ਅਸੀਂ ਇਸ ਚੀਜ਼ ਤੋਂ ਆਪਾਂ ਕੰਪੈਰੀਜ਼ਨ ਨਹੀਂ ਕਰ ਸਕਦੇ, ਨਾ ਕਰੀ ਕੰਪੈਰੀਜ਼ਨ। ਨਹੀਂ, ਅਸੀਂ ਕਿਉਂ ਕਹਾਂ ਸਾਡੀ ਪਾਰਟੀ ਦਾ ਕਿਸ ਚੀਜ਼ 'ਤੇ ਕੰਪੈਰੀਜ਼ਨ ਹੈ? ਇਹ ਰਾਜਨੀਤਿਕ ਮੁੱਦਾ ਹੀ ਨਹੀਂ ਹੈ, ਇਹ ਮੁੱਦਾ ਜਿਹੜਾ, ਦੇਖੋ ਕਰਨ ਨੂੰ ਜੋ ਮਰਜ਼ੀ ਆਪਾਂ ਕਹਿੰਦੇ, ਮਾਲੀ ਸਾਹਿਬ ਨੇ ਕਿਹਾ ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਕਿ ਜਦੋਂ ਦੋ ਦੇਸ਼ਾਂ ਦੇ ਫੈਸਲੇ ਹੁੰਦੇ ਨੇ ਫੈਸਲੇ ਉੱਥੇ ਜਿਵੇਂ ਕਰਦੇ ਨੇ, ਪਰ ਜੇ ਅਸੀਂ ਆਪਦੀ ਪਾਰਟੀ ਦੇ ਤੌਰ 'ਤੇ ਦੇਖੀਏ, ਪੰਥਕ ਤੌਰ 'ਤੇ ਦੇਖੀਏ, ਤਾਂ ਇੱਕ ਗੱਲ ਕਲੀਅਰ ਹੈ ਕਿ ਜਿਹੜਾ ਇਹ ਫੈਸਲਾ ਹੋਇਆ ਇਹਦੇ ਨਾਲ ਅਸੀਂ ਨਾ ਨੁਕਸਾਨ ਨਾ ਘਾਟਾ ਨਾ ਕੋਈ ਇਹੋ ਜਿਹੀ ਚੀਜ਼, ਇਹਦੇ ਨਾਲ ਫਾਇਦਾ ਹੀ ਫਾਇਦਾ ਹੈ। ਜਿੱਥੇ ਸੰਗਤ ਦਾ ਫਾਇਦਾ ਹੈ ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਫਾਇਦਾ ਹੈ, ਮੈਂ ਤਾਂ ਇੱਕੋ ਗੱਲ ਕਹੂੰਗਾ। ਬਾਕੀ ਇਹ ਪਰਮਾਤਮਾ ਦੀ ਕਿਰਪਾ ਮਾਲੀ ਸਾਹਿਬ, ਮੈਂ ਵੀ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਇੱਕ ਮਾਹੌਲ ਬਣਦਾ, ਉਹ ਅਰਦਾਸਾਂ ਬੇਨਤੀਆਂ ਜਿਹੜੀਆਂ ਨੇ ਬਿਲਕੁਲ ਸਹੀ ਹੈ ਕਿ ਅਸੀਂ ਇੰਨੇ ਲੋਕ ਅਰਦਾਸ ਕਰਦੇ ਹਾਂ, ਪਰ ਉਹ ਇੱਕ ਮਾਹੌਲ ਬਣਦਾ ਇਸ ਪੂਰੀ ਚੀਜ਼ ਨੂੰ ਪਰਮਾਤਮਾ ਆਪਣੇ ਆਪ ਬਣਾਉਂਦਾ। ਅਸੀਂ ਤਾਂ ਆਹ ਗੱਲ ਗੋਵਿੰਦਰ ਮਿੱਤਲ, ਗੋਵਿੰਦਰ ਮਿੱਤਲ, ਸਿੱਧੂ ਦੇ ਇਸ ਬਾਊਂਸਰ ਦੇ ਨਾਲ ਕੌਣ ਕੌਣ ਬੈਕਫੁੱਟ 'ਤੇ ਗਿਆ? ਕਾਂਗਰਸ ਦੇ ਕੁਛ ਲੋਕ ਗਏ ਨੇ, ਅਕਾਲੀ ਦਲ, ਬੀਜੇਪੀ ਟੋਟਲੀ, ਕਿਉਂਕਿ ਇਹ ਮੁੱਦਾ ਜਿਹੜਾ ਤੁਸੀਂ ਦੇਖੋ ਇੱਕ ਧਾਰਮਿਕ ਸੀਗਾ ਅਤੇ ਜਜ਼ਬਾਤੀ ਮੁੱਦਾ ਸੀ। ਸਿੱਧੂ ਨੇ ਇਨੀਸ਼ੀਏਟਿਵ ਲਿਆ, ਸਿੱਧੂ ਨੇ ਪਹਿਲ ਕੀਤੀ। ਜਦੋਂ ਸਿੱਧੂ ਪਹਿਲੀ ਵਿਜ਼ਿਟ 'ਤੇ ਪਾਕਿਸਤਾਨ ਗਿਆ, ਇਮਰਾਨ ਖਾਨ ਨੂੰ ਮਿਲ ਕੇ ਆਇਆ, ਉਹਦੀ ਉਸ ਸੈਰੇਮਨੀ ਦੇ ਵਿੱਚ, ਤਾਂ ਆ ਕੇ ਉਹਨਾਂ ਨੇ PC ਕੀਤੀ, ਤਾਂ ਉਦੋਂ ਸਾਰਾ ਅਕਾਲੀ ਦਲ ਉਹਨਾਂ ਦੇ ਪਿੱਛੇ ਪਿਆ ਕਿ ਅਜਿਹੀ ਕੋਈ ਗੱਲ ਹੀ ਨਹੀਂ, ਲਾਂਘਾ ਖੁੱਲ੍ਹਣਾ ਨਹੀਂ, ਠੀਕ ਆ। ਅਤੇ ਉਸ ਤੋਂ ਬਾਅਦ ਮੰਜੋ ਲਾਂਘਾ ਖੁੱਲ੍ਹ ਗਿਆ ਅਤੇ ਹੁਣ ਉਹਨੂੰ ਕ੍ਰੈਡਿਟ ਦੇਣ ਤੋਂ ਇਹ ਮਲ ਕਰ ਰਹੇ ਨੇ। ਸਿੱਧੂ ਦੀ ਪਹਿਲ ਦੇ ਨਾਲ ਹੀ ਸਾਰੀਆਂ ਸਰਕਾਰਾਂ ਨੂੰ ਡਿਪਲੋਮੈਟਿਕ ਚੈਨਲ ਆਪਣੇ ਖੋਲ੍ਹਣੇ ਪਏ, ਕਿਉਂਕਿ ਨਹੀਂ ਤਾਂ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਹੀ ਵਿਰੋਧ ਹੋਣਾ ਸੀ, ਕਾਂਗਰਸ ਦਾ ਵੀ ਵਿਰੋਧ ਹੋਣਾ ਸੀ, ਬੀਜੇਪੀ ਦਾ ਵੀ ਵਿਰੋਧ ਹੋਣਾ ਸੀ। ਇਹੀ ਕਾਰਨ ਆ ਕਿ ਹੁਣ ਇਹ ਮਤਲਬ ਸਿੱਧੂ ਨੂੰ ਇਹ ਇਸ ਗੱਲ 'ਤੇ ਕਤਰਾਉਂਦੇ ਆ ਕਿ ਸਿੱਧੂ ਨੇ ਇਹ ਜਿਹੜੀ ਗੁਗਲੀ ਸਾਡੇ 'ਤੇ ਕਿਉਂ ਮਾਰੀ ਆ? ਚਿਹਰਾ ਵੀ ਪੜ ਲੈਂਦੇ ਹੋ ਤੁਸੀਂ, ਤਾਂ ਗੱਲ ਢਿੱਡ ਚੋਂ ਕੱਢ ਲੈਂਦੇ ਹੋ। ਜਦੋਂ ਜਦੋਂ ਇਹ ਗੱਲ ਆਈ ਵੀ ਇਸ ਪਾਸੇ ਕੋਈ ਗੱਲ ਨਹੀਂ ਹੋ ਰਹੀ, ਬੀਬੀ ਬਾਦਲ ਨੇ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਉਹਦਾ ਚਿਹਰਾ ਦੇਖਿਆ ਕਿੰਨਾ ਖਿੜਿਆ ਹੋਇਆ ਸੀਗਾ? ਤੇ ਜਦੋਂ ਜਦੋਂ ਗੱਲ ਇਹ ਆਈ ਸੀ ਕਿ ਖਲੰਗਾ ਖੁੱਲ ਰਿਹਾ, ਇਹਦਾ ਚਿਹਰਾ ਮਿਊਸ ਹੋ ਕੇ ਸੁੱਕੜ ਜਾਂਦਾ ਸੀਗਾ। ਇਹ ਚਿਹਰੇ ਦੱਸਦੇ ਨੇ ਬੰਦੇ ਦੇ ਕਿ ਉਹਨਾਂ ਦੇ ਖੁਸ਼ ਨੇ ਜਾਂ ਅੰਦਰੋਂ ਤੰਗ ਨੇ, ਉਦੋਂ ਪਤਾ ਲੱਗਦੀ ਹੈ। ਤੁਸੀਂ ਦੇਖ ਲਓ ਇੱਥੋਂ ਫੋਟੋ ਕਰਾ ਕੇ ਸਿੱਧੂ ਦੇ ਜਿਹੜਾ ਬਿਆਨ ਦਿੱਤਾ ਸਵੈ ਸਾਹਿਬ ਉਹ ਪੜ੍ਹ ਲਓ ਕੀ ਕਹਿੰਦਾ ਅੰਦਰੋਂ, ਬਣਾ ਲਓ ਆਪਦੇ ਕਲਿੱਪ ਬਣਾ ਲਓ ਜਿਹੜਾ ਸਵੈ ਸਾਹਿਬ ਬਿਆਨ ਦਿੱਤਾ ਉਹ ਪੜ੍ਹ ਲਓ। ਜਿਹੜਾ ਕਹਿੰਦੇ ਨਾ ਜਦੋਂ ਬੰਦੇ ਨਾਲ ਵਿਵਾਦ ਜੁੜਦਾ ਜਾਂ ਤਾਂ ਉਹ ਨਿਖਰ ਜਾਂਦਾ ਵੱਡਾ ਹੋ ਜਾਂਦਾ ਤੇ ਜਾਂ ਉਹ ਫਸ ਜਾਂਦਾ। ਹੁਣ ਨਵਜੋਤ ਸਿੰਘ ਸਿੱਧੂ ਨੂੰ ਤੁਸੀਂ ਇਸ ਮੁਕਾਮ ਤੇ ਕਿਸ ਤਰ੍ਹਾਂ ਦੇਖਦੇ ਹੋ? ਦੇਖੋ ਜਿਸ ਦਿਨ ਨਵਜੋਤ ਸਿੰਘ ਸਿੱਧੂ ਹੋਣਾ ਨੇ ਮਨਮੋਹਨ ਸਿੰਘ ਨੂੰ ਸਰਦਾਰ ਅਸਰਦਾਰ ਨਹੀਂ ਕਿਹਾ, ਮੈਨੂੰ ਉਸ ਦਿਨ ਵੀ ਇਤਰਾਜ਼ ਸੀ। ਜਿਸ ਦਿਨ ਨਵਜੋਤ ਸਿੰਘ ਸਿੱਧੂ ਨੇ ਸੋਨੀਆ ਮੁੰਨੀ ਤੋਂ ਜ਼ਿਆਦਾ ਬਦਨਾਮ ਹੈ, ਮੈਨੂੰ ਉਸ ਦਿਨ ਵੀ ਇਤਰਾਜ਼ ਸੀ। ਜਿੱਦਣ ਕਿਸੇ ਨੇ ਵੀ ISI ਦਾ ਏਜੰਟ ਜਾਂ ਗੱਦਾਰ ਕਿਹਾ, ਮੈਨੂੰ ਉਸ ਦਿਨ ਵੀ ਇਤਰਾਜ਼ ਸੀ। ਗੱਲ ਇਹ ਹੈ ਪਾਰਟੀ ਇੱਕ ਡਿਸਿਪਲਿਨ ਨਾਲ, ਇੱਕ ਸਿਧਾਂਤਾਂ ਨਾਲ ਚੱਲਦੀ ਆ, ਅਨੁਸ਼ਾਸਨ 'ਚ ਰਹਿ ਕੇ ਚੱਲਦੀ। ਨਵਜੋਤ ਸਿੰਘ ਸਿੱਧੂ ਸਾਹਿਬ ਦੀ ਨੀਅਤ ਹੋ ਸਕਦਾ ਸਾਫ਼ ਹੋਵੇ, ਲੇਕਿਨ ਕਈ ਵਾਰ ਇਸ ਤਰੀਕਾ ਦੀ ਸ਼ਬਦਾਵਲੀ ਜਾਂ ਇਹੋ ਜਿਹੇ ਸਟੈਂਡ ਉਹ ਲੈ ਜਾਂਦੇ ਜਿੱਥੇ ਉਹਨਾਂ ਨੂੰ ਯੂ ਟਰਨ ਲੈਣਾ ਪੈਂਦਾ। 3 ਨਵੰਬਰ ਨੂੰ ਉਹਨਾਂ ਦਾ ਸਟੈਂਡ ਹੋਰ ਸੀ, 3 ਦਸੰਬਰ ਨੂੰ ਹੋਰ ਹੋ ਗਿਆ, ਉਹਦਾ ਜਿਹੜਾ ਖਮਿਆਜ਼ਾ ਪੰਜਾਬ ਭੁਗਤ ਰਿਹਾ। ਮੇਰੀ ਬੇਨਤੀ ਹੈ ਪੰਜਾਬ ਦੀ ਚੁਣੀ ਹੋਈ ਕਾਂਗਰਸ ਦੀ ਸਰਕਾਰ ਨੂੰ ਆਪਸੀ ਕੌਨਫਲਿਕਟ ਆਫ ਇੰਟਰਸਟ ਜਿਹੜੀ ਲੜਾਈ ਉਹਨੂੰ ਛੱਡ ਕੇ ਪੰਜਾਬ ਦੇ ਲੋਕਾਂ ਵਾਸਤੇ, ਕਿਸਾਨਾਂ ਦੇ ਕਰਜ਼ਿਆਂ ਵਾਸਤੇ, ਨੌਜਵਾਨਾਂ ਦੇ ਰੋਜ਼ਗਾਰ ਵਾਸਤੇ, ਘਰ ਘਰ ਨੌਕਰੀ ਦੇਣ ਵਾਸਤੇ ਚਿੰਤਾ ਕਰੇ, ਉਹਦੀ ਲੜਾਈ ਲੜੇ ਤਾਂ ਕਿ ਪੰਜਾਬ ਦਾ ਭਲਾ ਹੋ ਸਕੇ। ਠੀਕ ਹੈ, ਮਤਲਬ ਮੰਨ ਲਈ ਉਹਨਾਂ ਨੇ ਬੜੀਆਂ ਇੰਪੋਰਟੈਂਟ ਗੱਲਾਂ ਕਹੀਆਂ ਕਿ ਜਿਹੜੇ ਅਸਲ ਮੁੱਦੇ ਆ ਉਹਨਾਂ ਤੋਂ ਭਟਕ ਗਏ ਹੈਗੀਆਂ। ਪਰ ਸਵਾਲ ਇਸ ਦੇ ਨਾਲ ਇਸੇ ਚਰਚਾ ਨਾਲ ਜੁੜਿਆ ਹੋਇਆ, ਅਸਲ ਮੁੱਦੇ 'ਤੇ ਵੀ ਮੈਂ ਆਜੂੰਗਾ। ਇਸ ਚਰਚਾ ਨਾਲ ਸਵਾਲ ਇਹ ਜੁੜਿਆ ਹੈਗਾ ਕਿ ਕੈਪਟਨ ਅਮਰਿੰਦਰ ਸਿੰਘ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਜਦੋਂ ਸਰਕਾਰ ਬਣੀ ਆ ਅਤੇ ਕੈਪਟਨ ਅਮਰਿੰਦਰ ਸਿੰਘ 'ਤੇ ਦਾਅ ਖੇਡਿਆ ਪਾਰਟੀ ਨੇ, ਵੈਸੇ ਅਕਸਰ ਇਹ ਹੁੰਦਾ ਕਿ ਉਹ ਨਾਮ ਨਹੀਂ ਅਨਾਊਂਸ ਕਰਦੇ ਕਿ ਮੁੱਖ ਮੰਤਰੀ ਕੌਣ ਹੋਊਗਾ, ਪਰ ਜਦੋਂ ਕੈਪਟਨ ਅਮਰਿੰਦਰ ਸਿੰਘ ਦਾ ਐਡਾ ਵੱਡਾ ਕੱਦ ਹੋ ਜਾਵੇ, ਉਸ ਕੱਦ ਤੋਂ ਬਾਅਦ 1.5-2 ਸਾਲ ਦੇ ਇਸ ਵਕਫੇ ਦੇ ਵਿਚਾਲੇ ਨਵਜੋਤ ਸਿੰਘ ਸਿੱਧੂ ਦਾ ਕੱਦ ਆ ਜਿਹੜਾ ਉਹ ਕਿੱਥੇ ਖੜਾ, ਅਤੇ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਬਿਆਨ ਦਿੱਤਾ ਸੀ ਕਿ ਉਹ ਕੈਲਕੂਲੇਟਿਵ ਬਿਆਨ ਸੀਗਾ ਅਤੇ ਉਸ ਨੂੰ ਕੈਲਕੂਲੇਟ ਆਪਦੇ ਤਰੀਕੇ ਨਾਲ ਕੀਤਾ ਜਾ ਰਿਹਾ। ਨਹੀਂ ਦੇਖੋ ਪੰਜਾਬ ਦੀ ਹਾਲਤ ਇਹ ਬਣੀ ਹੋਈ ਸੀ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਵੇਲਿਆਂ
ਜਿਵੇਂ ਸੁਖਬੀਰ ਬਾਦਲ ਤੇ ਬੀਬੀ ਹਰਸਿਮਰਤ ਬਾਦਲ ਬੋਲਦੇ ਆ, ਭਾਜਪਾ ਦੇ ਨੂੰ ਤਾਂ ਬੋਲਣ ਦੀ ਲੋੜ ਨਹੀਂ, ਤੇ ਉਹਨਾਂ ਦੇ ਨਾਲ ਤਾਲ ਮਿਲਾਉਣ ਲੱਗ ਗਿਆ ਅਮਰਿੰਦਰ ਸਿੰਘ, ਪਾਸ ਦੇ ਕੇ ਖੇਡਣ ਲੱਗ ਗਿਆ। ਭਾਜਪਾ ਵਾਲੇ ਤਾਂ ਕਹਿੰਦੇ ਨੇ ਆਹ ਦੇਖ ਲਓ ਜੀ ਉਹਦੀ ਸਰਕਾਰ ਨੇ ਕਿਹਾ, ਸਿੱਖਾਂ ਦੀ ਨੁਮਾਇੰਦਾ ਆਹ ਪਾਰਟੀ ਉਹ ਕਹਿ ਰਿਹਾ। ਸਿੱਧੂ ਨੇ ਜਿਹੜੀ ਇਹ ਰਾਸ਼ਟਰਵਾਦ ਦੀ ਬਰਫ਼ ਜੰਮੀ ਹੋਈ ਸੀ ਨਾ ਜੀ, ਜਿਹੜੀ ਪੰਜਾਬ ਨੂੰ ਰਗੜ ਰਹੀ ਸੀ ਬੋਲਣ ਖਾਤਰ, ਚੁੱਪ ਕਰਾਤਾ ਸੀ, ਗੁੰਗੇ ਬਣਾਤੇ ਸੀ, ਸਿੱਖਾਂ ਦੇ ਹਿੱਤਾਂ ਦੀ ਗੱਲ ਕਰਨੀ, ਵਪਾਰ ਖੋਲਣ ਦੀ ਗੱਲ ਕਰਨੀ, ਮੈਂ ਦਾਅਵੇ ਨਾਲ ਕਹਿਣਾ ਮਾਲੀ ਸਾਹਿਬ ਜੇ ਇੱਕ ਮਿੰਟ ਜੀ ਪਲੀਜ਼, ਜੇ ਸਿੱਧੂ ਇਹ ਇਸ਼ੂ ਨਾ ਹਟਾਉਂਦਾ ਅੱਜ ਤੱਕ ਪੰਜਾਬ ਸਰਕਾਰ ਨੇ ਬਾਰਡਰ ਖੋਲਣ ਦੀ ਮੰਗ ਸਾਰੀਆਂ ਸਰਕਾਰਾਂ ਨੇ ਕਦੋਂ ਕੀਤੀ ਆ, ਵਪਾਰ ਖੋਲਣ ਦੀ ਮੰਗ ਕਦੋਂ ਕੀਤੀ ਆ? ਇਹ ਤਾਂ ਅਸੀਂ ਡਰਦੇ ਰਹਿੰਦੇ ਸੀ ਵੀ ਸਾਡੇ ਤੇ ਦੇਸ਼ ਵਿਰੋਧੀ ਦਾ ਇਹ ਕੁੱਟ ਕੇ ਇੰਨੇ ਡਰਾ ਕੇ ਸਿੱਧੇ ਕਰ ਲਏ ਨਾ ਦਿੱਲੀ ਵਾਲਿਆਂ ਨੇ, ਇਹਨਾਂ ਨੂੰ ਐਂ ਲੱਗਦਾ ਕਿਤੇ ਐਂ ਨਾ ਕਹਿ ਦੇਣ, ਐਂ ਨਾ ਕਹਿ ਦੇਣ। ਸਿੱਧੂ ਦਾ ਰੋਲ ਇੱਥੇ ਆ ਵੀ ਉਹਨੇ ਬਰਫ਼ ਤੋੜੀ ਆ, ਉਹਨੇ ਕਿਹਾ ਇਹ ਹੋਣਾ ਚਾਹੀਦਾ, ਇਹ ਦੇਸ਼ ਦੇ ਹਿੱਤ 'ਚ ਆ, ਫਿਰ ਉਹਨਾਂ ਨੇ ਕਿਹਾ ਆਰਥਿਕ ਹਿੱਤ 'ਚ, ਉਹਨਾਂ ਨੇ ਜਿਹੜਾ ਆਪਾਂ ਕਹਿੰਦੇ ਹੋਰ ਮੁੱਦੇ ਨੇ ਜੀ, ਹੋਰ ਮੁੱਦੇ ਕੀ ਆ ਜੀ, ਜੇ ਕਿਸਾਨਾਂ ਦੀ ਫਸਲਾਂ ਦੇ ਡਾਈਵਰਸੀਫਿਕੇਸ਼ਨ ਹੁੰਦੀ ਹੈ ਇਹਦੇ ਨਾਲ, ਮੈਂ ਤੁਹਾਡੀ ਬਹਿਸ ਪਹਿਲਾਂ ਵੀ ਸੁਣੀ ਆ ਕਿੰਨੇ ਵਿਦਵਾਨ ਬੋਲੇ ਨੇ, ਡਾਈਵਰਸੀਫਿਕੇਸ਼ਨ ਤਾਂ ਹੀ ਉਹਨਾਂ ਦੀ ਜੇ ਉਹਦੀ ਮਾਰਕੀਟਿੰਗ ਹੋਊ, ਮਾਰਕੀਟਿੰਗ ਜੇ ਬਾਰਡਰ ਖੁੱਲ੍ਹਦਾ ਉਹਦੇ ਨਾਲ ਜੁੜੀ ਹੋਈ ਆ, ਲੋਕਾਂ ਦੇ ਵਪਾਰ ਦੀ ਗੱਲ ਜੁੜੀ ਹੋਈ ਆ ਇਹਦੇ ਨਾਲ। ਸੋ ਇਸ ਕਰਕੇ ਇਕੱਲੀ ਜੇ ਜਿਹੜਾ ਹੁਣ ਆਹ ਪੈਂਤੜਾ ਲਿਆ ਜਾ ਰਿਹਾ ਨਾ ਜੀ ਵੀ ਲਾਂਘੇ ਦੀ ਗੱਲ ਅੱਡਾ ਬਾਕੀ ਗੱਲ ਅੱਡਾ, ਇਹ ਵੀ ਬਹੁਤ ਖਤਰਨਾਕ ਆ। ਇਹ ਮਸਲਾ ਸਾਰਾ ਲਾਂਘੇ ਨਾਲ ਜੁੜਿਆ, ਲਾਂਘੇ ਤੋਂ ਸ਼ੁਰੂਆਤ, ਪਰਸੈਪਸ਼ਨ ਆ ਵੀ ਦੇਸ਼ ਨੂੰ ਕਿਵੇਂ ਦੇਖਣਾ, ਸੰਬੰਧਾਂ ਨੂੰ ਕਿਵੇਂ ਦੇਖਣਾ, ਪੰਜਾਬ ਨੂੰ ਕਿਵੇਂ ਦੇਖਣਾ, ਹਿੱਤਾਂ ਨੂੰ ਕਿਵੇਂ ਦੇਖਣਾ, ਕੋਈ ਕੁਰਸੀ ਦਾ ਮਸਲਾ ਨੀ। ਬਿਲਕੁਲ, ਰਾਸ਼ਟਰਵਾਦ ਜਦੋਂ ਭਾਰਤੀ ਜਨਤਾ ਪਾਰਟੀ ਦਾ ਮੈਂਬਰ ਪਾਰਲੀਮੈਂਟ ਉਦੋਂ ਅਲੱਗ ਰਾਸ਼ਟਰਵਾਦ ਸੀ, ਜਿਹੜਾ ਹੁਣ ਰਾਸ਼ਟਰਵਾਦ ਦਾ ਬਦਲ ਗਿਆ। ਤਿੰਨ ਵਾਰ ਤੁਸੀਂ ਮੈਨੂੰ ਜਵਾਬ ਦਿਓ। ਚਲੋ ਦੇਖੋ ਜੀ, ਮੇਰਾ ਜਵਾਬ ਇਹ, ਦੋ ਤਿੰਨ ਵਾਰ ਐਮਪੀ ਰਹੇ ਆ ਸਾਰੀਆਂ ਪਾਰਟੀ, ਦੇਖੋ ਜਿਹੜੀ ਪਾਰਟੀ ਦੇ ਵਿੱਚ ਰਹਿਆ ਉਹ ਉਹਨਾਂ ਨੇ ਉਹਨਾਂ ਪਾਰਟੀ ਦੇ ਪ੍ਰਕਾਸ਼ ਸਿੰਘ ਬਾਦਲ ਦੀ ਸ਼ੁਰੂਆਤ ਕਾਂਗਰਸ ਤੋਂ ਹੋਈ ਸੀ ਨਾ। ਰਾਸ਼ਟਰਵਾਦ ਆ ਜਿਹੜਾ ਉਹਦੇ ਵਿੱਚ ਉਹਦੀ ਕੀਮਤ ਤੇ ਤੁਸੀਂ ਸਿੱਖਾਂ ਤੇ ਪੰਜਾਬ ਨੂੰ ਲਤਾੜੋ, ਉਹਨੂੰ ਦਬਾਓ, ਉਹਨੂੰ ਚੱਲ ਹੋਇਆ ਜ਼ਿੰਮੇਵਾਰ। ਰਾਸ਼ਟਰਵਾਦ ਬਾਰੇ ਕੋਈ ਉਹਦੀ ਪਰਿਭਾਸ਼ਾ ਨਹੀਂ ਬਦਲੀ ਸਿੱਧੂ ਦੀ, ਕਾਂਗਰਸ ਦੀ ਸੋਚ ਤੋਂ ਉਲਟ ਨਹੀਂ ਹੈ ਉਹ, ਕੋਈ ਉਹਨੇ ਕਿਸੇ ਗੱਲ ਨੂੰ ਚੈਲੰਜ ਨਹੀਂ ਕੀਤਾ, ਪਰ ਪੰਜਾਬ ਤੇ ਸਿੱਖਾਂ ਦੇ ਹਿੱਤਾਂ ਦਾ ਉਹਨਾਂ ਝੰਡਾ ਬੁਲੰਦ ਕਰਕੇ ਕੀਤਾ ਵੀ ਇਹ ਕੋਈ ਰਾਸ਼ਟਰਵਾਦੀ ਗੱਲ ਨਹੀਂ, ਜਿਹਦੇ ਕਰਕੇ ਉਹਨਾਂ ਨੂੰ ਦਵਾਈ ਬੈਠੇ ਹੋ, ਚੁੱਪ ਧਾਰੀ ਬੈਠੇ ਹੋ, ਇਹਦੇ ਬਾਰੇ ਕੁਝ ਕਰੋ। ਮੈਂ ਤਾਂ ਕੇਪੀ ਦੇ ਕੀ ਮਾਰ ਕੇ ਤੋਂ ਨਹੀਂ ਕਰਕੇ ਗਈ ਹੈ, ਮੈਂ ਤਾਂ ਮੰਗ ਪਿਆ ਤੁਸੀਂ ਅਕਾਲੀ ਦਲ ਲਈ, ਜੇ ਆਪਾਂ ਅੱਜ ਵੀ ਤੁਸੀਂ ਕਹਿ ਰਹੇ ਹੋ ਕਿ ਕਿਉਂਕਿ ਕੇਂਦਰ ਪਹਿਲੇ 1947 ਤੋਂ ਪੰਜਾਬ ਨਾਲ ਜਿਹੜੀ ਧੱਕੇ ਦੀ ਗੱਲ ਕੀਤੀ ਗਈ ਹੈ ਨਾ, ਕਿਉਂਕਿ ਪਾਲਿਸੀਆਂ ਇਹੋ ਜਿਹੀਆਂ ਨੇ ਸਾਨੂੰ, ਅਸੀਂ ਡਿਪੈਂਡੈਂਸੀ ਆ ਸਾਡੀ ਕੇਂਦਰ ਦੇ ਉੱਤੇ, ਸਾਡਾ ਮਸਲਾ ਕੀ ਹੈ, ਅਸੀਂ ਕਿਹੜੀ ਪਾਰਟੀ ਨਾਲ ਅਸੀਂ ਗੱਠਜੋੜ ਕਰੀਏ, ਤੁਸੀਂ ਦੱਸੋ ਵੀ ਜਿਹਦੇ ਨਾਲ ਪੰਜਾਬ ਲਈ, ਕਿਉਂਕਿ ਅੱਜ ਪੈਸਾ ਪੰਜਾਬ ਇੱਕ ਇਹੋ ਜਿਹਾ ਗੱਠਜੋੜ ਦਾ ਜ਼ਿਕਰ ਨਹੀਂ ਕਰ ਰਹੇ, ਉਹ ਕਹਿੰਦੇ ਵੀ ਸਿਆਸੀ ਲਾਈਨ ਤੇ ਜਿਹੜਾ ਤੁਹਾਡਾ ਵਖਰੇਵਾਂ ਸੀ, ਉਹ ਵਖਰੇਵਾਂ ਨਹੀਂ ਦਿਖਦਾ ਹੁਣ। ਮੈਂ ਇੱਕ ਮਿੰਟ ਜੀ ਦੇ ਦਿਓ, ਮੈਂ ਸਿਰਫ ਇਹ ਗੱਲ ਕਹਿਣੀ ਚਾਹੁੰਦਾ, ਜਿਹੜੇ ਬੰਦੇ ਨੇ ਉਦੋਂ ਨਹਿਰੂ ਹੋਰੀ ਹੈਗੇ ਸੀ, ਜਿਹੜੇ ਬੰਦੇ ਨੇ ਪਾਕਿਸਤਾਨ ਦੀ ਭਾਰਤ ਦੀ ਵੰਡ ਕੀਤੀ, ਜੀ ਤੋਂ ਲਾਈਨ ਖਿਚਾਈ ਗਈ, ਹੁਣ ਉਹ ਕਦੇ ਇੰਡੀਆ ਨਹੀਂ ਆਇਆ ਸੀ, ਇਹ ਕਿਹਦੀ ਪਾਲਿਸੀ ਸੀ? ਇਹ ਕਾਂਗਰਸ ਮੈਂ ਤਾਂ ਇਹ ਕਹਿੰਦਾ ਕਿ ਸਾਨੂੰ ਪੈਸਾ ਕਿੱਥੋਂ ਆਊਗਾ, ਸਾਡਾ ਪੰਜਾਬ ਜਿਓਗ੍ਰਾਫਿਕਲੀ ਅਸੀਂ ਇੰਨੇ ਵੀਕ ਆ, ਦੇਖੋ ਜੀ ਇੰਨੇ ਮਾੜੇ ਹਾਲਾਤ ਖੜੇ ਆ, ਤੁਸੀਂ ਅਕਾਲੀ ਦਲ ਨੇ ਕੋਈ ਨਵਾਂ ਗੱਠਜੋੜ ਨਹੀਂ ਕੀਤਾ, ਟੀਡੀਪੀ ਵੀ ਕਰਦੀ ਰਹੀ ਆ, ਮਮਤਾ ਵੀ ਕਰਦੀ ਰਹੀ ਆ, ਕਰਦੇ ਆ। ਇੱਕ ਮਿੰਟ ਜੀ, ਸਾਰੀਆਂ ਪਾਰਟੀਆਂ ਵਾਲੇ ਗੱਠਜੋੜ ਕਰਦੇ ਨੇ, ਪਰ ਜਿੱਥੇ ਉਹਨਾਂ ਦੇ ਸਟੇਟ ਦਾ ਹਿੱਤ ਆਉਂਦਾ ਉਹ ਭਾਜਪਾ ਨਾਲੋਂ ਨਖੇੜਾ ਵੀ ਕਰਦੇ ਨੇ, ਬੋਲਦੇ ਵੀ ਨੇ ਅਸੀਂ, ਤੇ ਆਪਾਂ ਤਾਂ ਕਦੇ ਚੂ ਨਹੀਂ ਕੀਤੀ ਨਾ। ਮੈਨੂੰ ਚਰਚਾ ਸਮਾਪਤ ਕਰਨੀ ਪੈ ਰਹੀ ਹੈ, ਬਹੁਤ ਧੰਨਵਾਦ ਤੁਹਾਡਾ, ਗੋਲੀ ਤੁਹਾਡਾ, ਗੁਰਿੰਦਰ ਮਿੱਤਲ ਤੁਹਾਡਾ, ਮਾਲਵ ਸਿੰਘ ਕੰਗ ਤੁਹਾਡਾ, ਸੁਰਜੀਤ ਸਿੰਘ ਸਵਾਜ ਤੁਹਾਡਾ, ਮਾਲਵ ਸਿੰਘ ਮਾਲੀ ਤੁਹਾਡਾ, ਬਹੁਤ ਧੰਨਵਾਦ। ਸਾਰੇ ਮਹਿਮਾਨਾਂ ਧੰਨਵਾਦ ਕਰ ਰਹੇ ਨੇ। ਨਵਜੋਤ ਸਿੰਘ ਸਿੱਧੂ ਟਾਰਗੇਟ ਤੇ ਕਿਉਂ ਆ, ਨਵਜੋਤ ਸਿੰਘ ਸਿੱਧੂ ਦੇ ਮਸਲੇ ਤੇ ਚਰਚਾ ਕਿਉਂ ਹੁੰਦੀ ਹੈ? ਨਵਜੋਤ ਸਿੰਘ ਦੇ ਮਸਲੇ ਚਰਚਾ ਇਸ ਲਈ ਹੁੰਦੀ ਹੈ ਕਿਉਂਕਿ ਇਸ ਦੇ ਨਾਲ ਪੰਜਾਬ ਦੇ ਹਿੱਤ ਵੀ ਜੁੜੇ ਹੋਏ ਆ, ਪੰਜਾਬ ਦੀ ਇਕੱਲੇ ਸਿਆਸੀ ਹਿੱਤ ਨਹੀਂ ਜੁੜੇ ਹੋਏ, ਪੰਜਾਬ ਦਾ ਅਰਥਚਾਰਾ ਵੀ ਜੁੜਿਆ ਹੋਇਆ, ਪੰਜਾਬ ਦਾ ਜਿਹੜਾ ਹੋਰ ਢਾਂਚਾ ਹੈਗਾ ਉਹ ਵੀ ਜੁੜਿਆ ਹੈਗਾ, ਇਸ ਕਰਕੇ ਚਰਚਾ ਹੁੰਦੀ ਹੈ। ਇਕੱਲੇ ਲਾਂਘੇ ਦੀ ਚਰਚਾ ਨਹੀਂ ਹੋ ਰਹੀ, ਲਾਂਘੇ ਦੇ ਨਾਲ ਹੋਰ ਲਾਂਘੇ ਵੀ ਖੁੱਲ੍ਹਣੇ ਹੋ ਗਏ ਆ, ਇਸ ਲਈ ਚਰਚਾ ਹੋਵੇਗੀ, ਇਹ ਚਰਚਾ ਬੰਦ ਨਹੀਂ ਹੋ ਰਹੀ, ਕੋਈ ਕਲੇਸ਼ ਅਜੇ ਮੁੱਕਿਆ ਨਹੀਂ। ਬਹੁਤ ਧੰਨਵਾਦ।